ਸਲੀਨਾ ਜਿੱਦਾਂ ਤੁਸੀਂ ਸਾਰੇ ਲੋਕ ਸੋਚ ਰਹੇ ਹੋ ਉਦਾਂ ਦੀ ਵੈਸੇ ਕੋਈ ਗੱਲ ਨਹੀਂ ਹੈਗੀ ਸਲੀਨਾ ਮੇਰੀਆਂ ਹਰਕਤਾਂ ਜ਼ਰੂਰ ਚੋਰਾਂ ਵਾਲੀਆਂ ਪਰ ਮੈਂ ਚੋਰ ਨਹੀਂ ਹੈਗਾ ਮਾਈ ਸੈਲਫ ਸਚਿਨ ਲੰਡਨ ਦੇ ਇੱਕ ਫੇਮਸ ਰੈਸਟੋਰੈਂਟ ਦਾ ਨਾਟ ਸੋ ਫੇਮਸ ਸ਼ੈਫ ਬਾਹਰਲੇ ਮੁਲਕ ਚ ਕਿਸੇ ਦੇ ਘਰ ਅੱਧੀ ਰਾਤ ਨੂੰ ਚੋਰਾਂ ਵਾਂਗੂ ਵੜਨ ਦੀ ਬਸ ਇੱਕੋ ਹੀ ਵਜ੍ਹਾ ਉਹ ਵੜਦਾ ਆ ਰਿਹਾ ਥੱਲੇ ਹੁਣ ਆ ਦੋ ਕਮੀਨੇ ਮੰਗਾ ਤੇ ਕਰ ਸਵੇਰੇ ਗੱਲ ਕਰ ਲਾਂਗੇ ਇਹ ਕਿਹੜੀ ਭੱਜੀ ਚੱਲੀ ਆ ਉਹ ਸਾਲੋ ਅੱਖਾਂ ਵਾਲਾ ਸੱਜਾ ਇਹ ਜਿਹੜਾ ਕਿਰਾ ਚੜਾ ਲੈਂਦੇ ਹੋ ਕਿਰਾ ਲਾ ਲੈਂਦੇ ਹੋ ਮੰਗਾ ਪੰਜਾਬ ਦਾ ਇਕਲੌਤਾ ਰਾਂਝਾ ਜਿਹੜਾ ਆਪਣੀ ਹੀਰ ਨੂੰ ਲੱਭਣ ਵਾਸਤੇ ਲੰਡਨ ਆ ਵੱਜਿਆ ਦੁਨੀਆਂ ਤੇ ਕੁਛ ਕੀ ਬੰਦੇ ਹੁੰਦੇ ਨੇ ਜਿਹੜੇ ਪਿਆਰ ਪਿੱਛੇ ਭੋਰਾ ਦਿਮਾਗ ਨਹੀਂ ਲਾਉਂਦੇ ਤੇ ਮੰਗਾ ਇਸ ਕੈਟਾਗਰੀ ਚ 100 ਮਿਲੀਅਨ ਸੀ ਮੈਂਡੀ ਯੈਸ ਮਾਫੀ ਚਾਹੁੰਦਾ ਜੀ ਮੈਨੂੰ ਭੁਲੇਖਾ ਲੱਗ ਗਿਆ ਓਕੇ ਸ਼ੁਕਰ ਹੈ ਦਾਦਾ ਲੰਡਨ ਦੀਆਂ ਕੁੜੀਆਂ ਚੰਗੀਆਂ ਆਪਣੇ ਹੁੰਦਾ ਤੇ ਪੱਕੇ ਸ਼ੁਕਰ ਸੀ ਆ ਪਤਾ ਨਹੀਂ ਕਿਹੜੇ ਸਿਆਣੇ ਨੇ ਪੂਰੀ ਦੁਨੀਆਂ ਚ ਇੱਕ ਫਵਾਹ ਫਲਾਤੀ ਕਿ ਆਸ਼ਕ ਨੂੰ ਭੁੱਖ ਤੇ ਪਿਆਸ ਨਹੀਂ ਲੱਗਦੀ ਇੱਥੇ ਆਸ਼ਕ ਨੂੰ ਭੁੱਖ ਵੀ ਲੱਗੀ ਤੇ ਪਿਆਸ ਵੀ ਹਲੋ ਸਰ ਪਾਣੀ ਮਿਲੂਗਾ ਪਾਣੀ ਯੈਸ ਸਰ ਦਿਸ ਵੇ ਟੇਕ ਅ ਸੀਟ ਹਲੋ ਸਰ ਵਾਟ ਵੁੱਡ ਯੂ ਲਾਈਕ ਟੂ ਹੈਵ ਯਾਰ ਪਾਣੀ ਲਿਆਂਦਾ ਹੀ ਨਹੀਂ ਵਾਟ ਵੁੱਡ ਯੂ ਲਾਈਕ ਟੂ ਹੈਵ ਵੀ ਹੈਵ ਚਾਈਨੀਜ਼ ਮੈਕਸੀਕਨ ਔਰ ਫਰਮ ਅਕ੍ਰੋਸ ਦਾ ਵਰਲਡ ਥਾਈ ਔਰ ਜਾਪਾਨੀਜ਼ ਫੂਡ ਅੱਛਾ ਮੰਮਾ ਬੁੱਲਾਂ ਦੀ ਲਾਸਟ ਕਰਨਾ ਤੜਾ ਬਈ ਇੱਥੇ ਤੇ ਹੱਡੀਆਂ ਮਜਾ ਜਗਾਲੀ ਕਰਨ ਲੱਗੀਆਂ ਮੂੰਹ ਬਣਾਉਂਦੀਆਂ ਆਈ ਬੈਗ ਯੂਰ ਪਾਰਡਨ ਸਰ ਵੀ ਰਾਹ ਦੇ ਦੇ ਯੈਸ ਸਰ ਗੁੱਡ ਚੋਇਸ ਆਈਲ ਬੀ ਬੈਕ ਇਨ ਅ ਸੈਕਿੰਡ ਓ ਯਾਰ ਪਾਣੀ ਦੇ ਪਿਆਦੇ ਖਸਮਾ ਯੂਸ ਯੂਰ ਡਿਲੀਸ਼ੀਅਸ ਫੂਡ ਆਰਡਰ ਸਰ ਕੁੱਤੇ ਓ ਆ ਕਿ ਪੱਪੂ ਕੁੱਤੇ ਜੇ ਲੈ ਆਓ So, I don't understand. This is your delicious food that you ordered. Oh, brava, tera dimaag kharab hai. Main te pani manga yaar tere to. Oh, mera dil kat janda yaar. Main nahi khloda itthe. Sachin, so you have to pay for this food. Oh, yaar, main te manga hi nahi. Sachin, what happened, Sam? You ordered this food and is not paying for it. Sardar sahab, ki gal hogi? Bas ahi galti si meri. Oh, hoya apna desi bhra hoye. Ah, banda mere palle pe gaya. Kya main kam panda? ਉਹ ਤੂੰ ਐਵੇਂ ਸੱਪ ਸੁੰਡੀ ਵਾਲੇ ਹੋਟਲ 'ਚ ਪਾ ਪਵਾਉਂਦਾ ਫਿਰਦਾ ਬੰਦਾ ਯਾਰ ਤੂੰ ਕਲਾਕਾਰ ਚੱਲ ਮੈਂ ਆਇਆ ਤੇਰਾ ਘਰ ਜਾ ਵੇਖ ਲਾਂ ਜਾ ਦੇਖ ਲਾ ਪੜਦਾ ਤੁਹਾਡਾ ਘਰ ਬੜਾ ਸੋਹਣਾ ਹੋਏ ਐਡਾ ਵੱਡਾ ਟੀਵੀ ਆਈ ਕੈਨਟ ਬਿਲੀਵ ਇਟ ਲਾਰਾ ਵੇਟ ਪਲੀਜ਼ ਕੀ ਲਿਸਨ ਲਾਇਆ ਔਰ ਇਹ ਹੈ ਜੀ ਕਰਨਵੀਰ ਦਿਲ ਖਾਲੀ ਤੇ ਜੇਬ ਭਰੀ ਹੋ ਕਰਨਵੀਰ ਦੀ ਬਹੁਤ ਵੱਡੀ ਖਾਸੀਅਤ ਆ ਇਹ ਕਿਸੇ ਨਾਲ ਦਿਲ ਨਹੀਂ ਲਾਉਂਦਾ ਪਰ ਹਾਂ ਦਿਨ ਬਹੁਤ ਲਾਉਂਦਾ ਆਈ ਨੈਵਰ ਵਾਂਟ ਟੂ ਸੀ ਯੂਰ ਫੇਸ ਅਗੇਨ ਇਟ ਵਾਸ ਅ ਮਿਸਟੇਕ ਆਮ ਸੌਰੀ ਓਏ ਆ ਕੌਣ ਬਾਈ ਕਰਨਵੀਰ ਦੀ ਸਹੇਲੀ ਲਾਰਾ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਲਾਰਾ ਪਲੀਜ਼ ਲਾਰਾ ਅੱਛਾ ਲਾਰਾ ਨੂੰ ਲਾਰਾ ਕੀ ਗੱਲ ਬਾਈ ਲਾਰਾ ਬਾਲੀ ਕੁਛ ਸੀਗੀ ਉਹ ਕੁਝ ਨਹੀਂ ਯਾਰ ਗਾਲੀ ਗਾਲੀ ਚ ਮੂੰਹ ਚੋਂ ਲਾਰਾ ਜਿਹਾ ਸੋਫੀਆ ਨਿਕਲ ਗਿਆ ਬੱਲੇ ਓ ਤੇਰੇ ਲਾਰਾ ਨੂੰ ਵੀ ਲਾਰਾ ਸੋਫੀਆ ਨੂੰ ਵੀ ਲਾਰਾ ਇਹ ਕੌਣ ਓ ਬਾਈ ਇਹ ਨਵਾਂ ਨਵਾਂ ਅੰਮ੍ਰਿਤਸਰ ਆਇਆ ਸੀ ਮੈਨੂੰ ਕਹਿੰਦਾ ਮੈਂ ਦਾਲ ਖਾਣੀ ਆ ਮੈਂ ਦਾਲ ਖਾਣੀ ਨੇ ਗੁਰਦੁਆਰਾ ਛੱਡਿਆ ਉਹ ਭਰਾਵਾ ਇੱਕ ਹਫਤਾ ਹੋ ਗਿਆ ਮੈਨੂੰ ਗੁਰਦਾਰ ਦੀ ਦਾਲ ਖਾਂਦਿਆਂ ਪੜਤਾ ਤੂੰ ਯਾਰ ਬੰਦਾ ਠੀਕ ਹੋਇਆ ਕਿਹੋ ਜਿਹਾ ਬੰਦਾ ਘਰੇ ਵੜਿਆ ਈ ਵਾ ਕੀ ਬਕਵਾਸ ਮਰੀ ਜਾਣਾ ਬਾਈ ਇਹ ਕਰਨਵੀਰ ਇਸ ਘਰ ਦਾ ਸਾਰਾ ਕਿਰਾਇਆ ਹੀ ਦਿੰਦਾ ਓਹ ਅੱਛਾ ਭਾਈ ਸਤਿ ਸ੍ਰੀ ਅਕਾਲ ਭਰਾ ਮਾਰ ਇਹ ਆਪਣੇ ਨਾਲ ਰਹੂਗਾ ਓ ਫਾਜੀ ਕੀ ਕਹਿੰਦਾ ਜੀ ਯਾਰ ਮੇਰੀ ਗੱਲ ਸੁਣ ਬੰਦਾ ਤੂੰ ਦਿਲ ਦਾ ਹੀਰਾ ਤੇਰੇ ਕੰਮ ਹੀ ਕੰਜਰਾਂ ਵਾਲੇ ਆ ਓਏ ਸਾਰਾ ਸਮਾਨ ਨਾਲ ਲੈ ਕੇ ਆਇਆ ਮੈਂ ਗਿੱਚੀ 'ਚ ਮਾਰੂ ਰੱਖੇ ਮੈਂ ਦੱਸਿਆ ਨਹੀਂ ਪੁੱਛਿਆ ਉਹਨੂੰ ਜ਼ੁਬਾਨ ਤਾਂ ਦੇਖ ਕਿੰਨੀ ਕੁੱਤੇ ਵਾਲੀ ਲੱਗੀ ਆ ਇਹਦੇ ਮੇਰੀ ਗੱਲ ਸੁਣੋ ਧਿਆਨ ਨਾਲ ਇਹ ਆਪਣੇ ਨਾਲ ਹੀ ਰਹੂਗਾ ਓ ਯਾਰ ਇਹ ਤਾਂ ਮੇਰੇ ਨਾਲ ਹੀ ਰਹੂਗਾ ਯਾਰ ਮੇਰੀ ਸਾਂਝ ਪੈ ਗਈ ਇਹਦੇ ਨਾਲ ਓ ਯਾਰ ਕਾਦੀ ਸਾਂਝ ਤੇਰੀ ਚਾਪ ਕੋੜ ਦੀ ਰੇੜੀ ਲੱਗੀ ਇਹਦੇ ਨਾਲ ਕੀ ਗੱਲਾਂ ਕਰੀ ਜਾਣਾ ਚੱਲ ਮੰਗੇ ਓ ਖੜ ਜਾ ਯਾਰ ਮੈਂ ਮੰਗੇ ਦੀ ਜ਼ਰੂਰਤ ਸੀ ਤੇ ਕਰਨ ਦੀ ਮਜਬੂਰੀ ਰੱਖ ਲਈ ਨਾਲ ਇਹਨੂੰ ਪਰ ਇਹਨੂੰ ਕਦੇ ਮੇਰੇ ਉਹ ਨਾ ਲੱਗੇ ਆਪਣੀ ਜ਼ੁਬਾਨ ਅੰਦਰ ਰੱਖੀ ਹੋਏ ਹਣਤਾ ਚੜਾਈ ਆ ਤੇਰੀ ਭਰਾ ਉਹ ਤੇਰੇ ਸਾਹਮਣੇ ਤੇ ਕੁਸਕਦਾ ਵੀ ਨਹੀਂ ਹੋਇਆ ਉਹ ਚੜਾਈ ਕਾਦੀ ਆ ਡਰਦਾ ਇਕੱਲਾ ਰਹਿਣ ਤੋਂ ਮਜਬੂਰੀ ਹੈ ਇਹਦੀ ਫਿਰ ਤਾਂ ਸਾਲੇ ਦੀ ਸਵੇਰੇ ਸ਼ਾਮ ਚਾਹ ਨਾ ਬੇਇੱਜ਼ਤੀ ਕਰਦੇ ਨਾ ਕੀ ਗੱਲ ਦੁਨੀਆ ਲਈ ਤਾਂ ਪਤਾ ਨਹੀਂ ਅਸੀਂ ਕਿਹੋ ਜਿਹੇ ਸੀਗੇ ਪਰ ਇੱਕ ਦੂਜੇ ਲਈ ਬਾਹਲੇ ਵੱਡੇ ਕਮੀਨੇ ਸ਼ਾਇਦ ਇਸ ਲਈ ਤਾਂ ਅਸੀਂ ਯਾਰ ਸੀਗੇ
क्योंकि जिस यारी विच कमीना भाना ना हो यारी यारी नहीं होंदी। बिल्कुल ठीक हूँ, आप बताओ कैसे हो मीरा बाबू, क्या कह रहा था? आप ये बताओ आपने मेरा वो काम किया? अरे मैंने तो परसों ही कर दिया था, आपके अकाउंट में 500 पाउंड मैंने डलवा दिए। आई लव यू सो मच, लव यू टू। की बकवास लाया यार, ओ यार तू उस्ताद जी नु माड़ा कहता, वो भी सदीक साहब नु। ओ कमले आए बाप, हुन तेरा सिले सुले कट के धोता जाऊ। मंगे हौली कर ला यार, इन्हें सचिन समझा यार, इन्हू मेरी भी नींद खराब करती तड़के तड़के। ओ यार तड़का या ओ भरावा 11 बज गया, नाले अहमद नु तो साडे पिंड डंगर पट्ठे लते खा के शामे सोते हुंदे आ। ओ यार की गलती सारा कीता ही ओए, ओ यार तू समान चो कापा रहने नहीं इथे। भरा मैं गलत नहीं, मैं तो यह किया कि मैं एक मिनट च आप आया कपड़े पाके आप कॉलेज जाना। ठीक है भाई तुम जाओ। पढ़ता मन ना मन, उंगल तो साली दूजी सी। ओ सचिन आ जा यार। ओ भाई मंगा बस तैयार हो ही जांदा, अपने नाल जाना उन्हें कॉलेज। भरा लेट हो गए बहुत, मैं बेला दा टाइम चकना जाके। हाँ भाई भाई चलो। ओए यार मेरे लगता मेरे पत्थरी दर्द होने लग गया, मैं इधर पहना जाके मैं बाद चो आज तू लेके चल। ओ यार तू कादे ड्रामे करी जाना यार, काले चलिए लेट हो जाएंगे। यार ड्रामे करे तू, कपड़े देखे दे जिवे सबे जाके मेला लाउन चले आंदा है। क्यों भाई? ओ यार मेनू मैंडी ने पहली बार इना कपड़े च देखया है ते मेनू इना जी पछाणूगी। ओ हेलो मैंडी कौन? ओ तू कुड़ी पिछे इंग्लैंड आया? ओए ना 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 वीर, मैं अपने सचेश करके आया ते मैं उनू उदों तक लब्बूंगा जदों तक मेरे च आखरी साह है। भाई सौन लगे मेनू नहीं पता। ओए सच्चा इश्क जा आखरी साह पर। ओ मामा दोही चक्की फेरा सच्चे इश्क नु नाल ते कराउंदा फिर कॉलेज च बेइज्जती। मेरे लागे लगी हो? ओए ओए करनवीर सुन, साले मैं तां जे कैंठा पाउण बारे सोचदा है। Sexy dress, baby. गल सुन, मेरे लवे ने सुन देगा परा नहीं तू। कर भी टेंशन ना ले, मूड ना खराब कर अपना। ओ आ केड़ा कचहरियां दे भलेखे वड़ आया साडे नाल नहीं है गए। ओ मेनू पता तू घैंट बंदा करनवीर, तू ऐ जानू कित्थे मूं लाउणा। मैं तां उहनां ते हैरान आ जिहड़े लंडू इहनू नाल रखी फिरदे आ। किन्ने साल हो गए तैनू कॉलेज च? 10 साल। जा अपने तौले नू कल फलवा के इन्हू समझा ला, अपने नाल ना बाहर खड़ा देन, बेइज्जती कराऊ अगे भी। मंगे उरे आ वीरा, भरावा इत्थे लभ ला जे तेरी मिंडी लभदी आ, असीं क्लास ला के आए। बेबू मैं आपकी बात कैसे भूल सकता हूँ? मैंने कोरियर कर दिया है, आपको दो दिनों में मिल जाएंगे। अच्छा ये बताओ आज मेरे बेबू ने क्या खाया? शिकू खादा लोग कौन लगे हैं सुबह तक? कुछ नहीं, मैंने बस ना वो वनीला शेक पी लिया था। You know what? You are my tattoo. चलो एक जल्दी से हेड करो, ऐसे नहीं जोर से बेबू कुट के देखो कि मेरा वनीला शेक ना कर दो। की गल है, बढ़िया हंस हंस के गल हो रही है ने। अपना अपना स्टाइल होंदा, हस हस के काम करीदा, हस हस के गल्ला करीदियां। तेरे कस्टमर ना किते रो रो के ना खान, तेनु किन्नी बार कह के काम ते फोन यूज नहीं करना? नी इथे किथे लिखया भी फोन यूज नहीं करना काम ते? बेबू क्या हुआ, किससे बात कर रहे हो? बेटू मैं बात नहीं कर रहा, लड़की से झगड़ रहा हूँ।
बेबू लड़की से कौन झगड़ता है? झगड़ना तो लड़के के साथ झगड़ो ना। मैं आपको थोड़ी देर में कॉल करता हूँ, बाय, लव यू। आ कुड़ी ना तेरी जॉब छुड़ाओ किस दिन। मेरी कभी कंप्लेंट आई है? मैं बोली जानी है नाले, मेरी गल सुन, मेरी पूजा ने कुछ ना बोली। पूजा दे पूजा करदा रहया कर सब। तेरी प्रॉब्लम की है? तू की प्रॉब्लम है तेरी? तू की है प्रॉब्लम? गाइस इट्स हाई टाइम, आई कैन नॉट अफोर्ड एनी मोर योर फाइट्स। ओके इफ यू वांट अ फाइट गेट आउट। आई एम सॉरी सर। सॉरी। आजा बेजा। ओ जा यार, मैं नहीं बैठना तेरे ना गड्डी च यार। क्यों? नाले तेरी प्रॉब्लम की है? अंदर तू मेरे नाल लड़ती रहनी है, ऐसे टाइम तेनु आके मेरी फिक्र हो जाती है। तेरा कर मेरे राज पैंदा है ते मी एज अ गुड कलीग तेनु ड्रॉप कर देनी है बस। नाइस कलीग? ओदो तेनु दौरे पैंदे हुंदे जदों मेरे नाल लड़दी हुंनी है। जा यार, मैं नहीं बैठना तेरे ना गड्डी च। जा। तेरा भी एवरीडे दा सेम ड्रामा आ। जे तेनु पता है फाइनली तू गड्डी च बैठ पैना है ते आके बैठ जाए कर। बैठ जा हुण। मजबूरी है मेरी, मेरी रूट दी बस एक घंटे बाद आनी होती है ते नाले मैं जाके अपनी ते अपने रूममेट दी रोटी भी बनानी होती है। फिर तेनु किन्नी वार कहे मैनू इरिटेट ना करया कर, फोन ते गल्ला ना करया कर। ओ यार फोन मेरा, बिल मैं देना, तेनु की प्रॉब्लम है? एवें तीजे था लड़ दी ताई बनी हुई है। ताई? व्हाट ताई? ओ थानू नहीं समझ लगनी, थोड़ियां कि चाचियां ताइया होंदियां ने, सारी आंटियां होंदियां ने। यार बंदा हुण फोन ते भी ना गल करे। हाँ जी बुबू। मेरा बेबू क्या कर रहा है? बेबी आपको बहुत मिस कर रहा था, सच्ची बहुत मिस कर रहा था। बेबू एक्चुअली वो फ्लैट का रेंट पे कर दिया था क्या? बेबू मैं कैसे भूल सकता हूँ, मैंने ऑलरेडी 2 महीने का रेंट डाल दिया है, थोड़ी देर में आपको मैं कोट दे दूंगा। ओके बेबी, मैं ना वो डिनर पे आ गई थी, मैं आपको थोड़ी देर में कॉल करती हूँ। ओके बाय। ओके बेबी, मुझे घर पहुँच के जरूर फोन कॉल कर देना, ठीक है? लव यू, बाय। सच्चा प्यार कर दे तू? किनू? मिन। की मतलब? I mean पूजा नू, होर किनू? क्यों कर नहीं सकता? सच्चा प्यार करने वाले होर अंबरों टेक देने? सच्चा प्यार करने वाले आसमान च रहंदे आ, ऐ ते चंडीगढ़ रहने भी तेरे तो रेंट मंगदी है। हाँ जी बेटू। हाँ बुबू, मुझे पता है, मुझे आपने गुड नाइट नहीं बोला था, इसलिए मुझे आपने दोबारा कॉल किया। लव यू बेटा, लव यू, लव यू। ओ बिट्टू दे बेबी, ओए तो कुछ नहीं निकलना, आ जड़ी रोज तेनू घरे छड्डन आउंदी ओदियां फीलिंगां नू समझ, अंदर लिया कैसे तेनू नू? मैनू ओ फोन ते गल नहीं करन दिंदी, जे किते ओ अंदर आ गई उहने मैनू साह नहीं लैण देना। ओ जा यार, सरिया पै तेरा जमी, ओ घरे बुला के भी साह ही लैणा तैं। ओ मंगिया, ओ हर रोज ना इहनू 10 पाउंड दा तेल पवा घरे छड्डन आउंदी। ਤੇ ਯਾਰ ਹੋ ਸਕਦਾ ਅਗਲੀ ਨੂੰ ਸੱਚਾ ਪਿਆਰ ਕਰਦੀ ਹੋਵੇ। ਉਹ ਜਾ ਓਏ, ਤੂੰ ਵੀ ਇਹਦੀ ਭਰਾ, ਆ ਤੂੰ ਖਾ ਇਹਨੂੰ ਯਾਰ। ਉਹ ਤੁਹਾਨੂੰ ਪਤਾ ਹੈ ਮੇਰਾ ਦਿਲ ਪੂਜਾ ਨਾਲ ਲੱਗਿਆ ਹੋਇਆ, ਕਾਹਤੇ ਬਕਵਾਸ ਕਰੀ ਜਾਂਦੇ ਦੋਨੇ ਜਾਣੇ? ਫਿਰ ਮੈਂ ਕੀ ਕਹਿਣਾ, ਉੱਥੇ ਦਿਲ ਆ, ਇੱਥੇ ਦਾਲ ਆ। ਯਾਰ ਓਏ ਯਾਰ, ਮੈਨੂੰ ਹੌਲੀ ਹੌਲੀ ਲੱਗਦਾ ਹੈਗਾ ਵੀ ਗੱਲ ਸੱਚੇ ਇਸ਼ਕ ਦੀ ਹੋ ਰਹੀ ਆ, ਪਰ ਆ ਤਾਂ ਗੱਲ ਕਿਸੇ ਹੋਰ ਹੀ ਪਾਸੇ ਚੱਲ ਗਈ ਆ। ਓ ਯਾਰ ਮੈਂ ਬਾਹਰ ਆ ਭਰਾਵਾ ਵਿੱਚੋਂ। ਓਏ ਪਿਆਰ ਕਮਿਟਮੈਂਟ ਮੰਗਦਾ, ਦੱਸ ਦੇ ਇਹਨੂੰ। ਹਾਂ ਕਿਹੜਾ ਕਿਹੜਾ ਕਮੈਂਟ ਭਾਲਦਾ? ਉਹ ਸਾਲਿਆ ਪਹਿਲਾਂ ਮੈਨੂੰ ਤੇ ਦੱਸ। ਉਹ ਯਾਰ ਕੀ ਕਹਿੰਦੇ ਉਹਨੂੰ ਪੰਜਾਬੀ 'ਚ, ਉਹ ਕਮਿਟਮੈਂਟ, ਉਹ ਕੀ ਹੁੰਦਾ ਉਹ? ਲੈ ਆ ਦੱਸਣ 'ਚ ਇੰਨਾ ਔਖਾ, ਇਸ਼ਕ ਕਿੰਨਾ ਔਖਾ ਉਹ? ਯਾਰ ਤੁਸੀਂ ਨਾ ਆਪਣੇ ਭਾਂਡੇ ਡਿੰਡੇ ਜੇ ਮੈਂ ਤਾਂ ਦੂਰ ਰੱਖਿਆ ਕਰੋ, ਮੈਨੂੰ ਲੱਗਦਾ ਤੁਹਾਡਾ ਨਾ ਰਹਿ ਕੇ ਮੇਰਾ ਵੀ ਦਿਮਾਗ ਹਿੱਲ ਜਾਣਾ। ਉਹ ਯਾਰ ਤੁਹਾਨੂੰ ਕੀ ਪਤਾ ਇਸ਼ਕ ਦੀਆਂ ਰਮਜਾਂ ਕੀ ਹੁੰਦੀਆਂ ਨੇ? ਉਹ ਮੈਂ ਜਾਣਦਾ ਤੁਹਾਨੂੰ ਵੱਡੇ ਸੱਚੇ ਆਸ਼ਕਾਂ ਨੂੰ, ਉਹ ਟੁੱਟੀ ਨੂੰ 6 ਮਹੀਨੇ ਨਹੀਂ ਹੋਏ ਹੁੰਦੇ ਤੁਹਾਡੇ ਵਰਗਾ ਵਿਆਹ ਕਰਾ ਲੈਂਦਾ, ਤੇ ਵਿਆਹ ਤੋਂ ਬਾਅਦ ਜੇ ਉਹੀ ਸੈਲੀ ਤੁਹਾਨੂੰ ਬਾਜ਼ਾਰ 'ਚ ਮਿਲ ਜਾਵੇ ਫਿਰ ਤੁਸੀਂ ਉਹਨੂੰ ਹੀ ਕਹਿਣਾ ਉਹ ਭੈਣ ਜੀ ਮੈਂ ਤੁਹਾਨੂੰ ਕਦੇ ਦੇਖਿਆ, ਯਾਦ ਨਹੀਂ ਆ ਰਿਹਾ। ਡਾਕਟਰ ਇੱਕ ਗੱਲ ਤੇਰੇ ਮੂੰਹ ਤੇ ਕਹੂੰਗਾ, ਬੰਦਾ ਤੂੰ ਪੂਰਾ ਖਾਚਾ। ਉਹ ਤੂੰ ਮੇਰੇ ਤੋਂ ਗਿੱਚੀ ਨਾ ਕਟਾ ਲਈਓ। हेलो। हेलो, हाउ आर यू करण? स्टडी किधर चल रही है? मेरा जी मूड नहीं ठीक, मैं फिर कर दूंगा। व्हाई, व्हाट हैपेंड, आर यू ओके?
Sasikal. I'm Mandy from DHL. And this is your courier. Can you just sign here for it, please? Haji, Haji. Sign. Thank you. Have a lovely day. अज तो बाद इस करता की वडाला ग्रंथिया चिमनी दसना चाहिदा। फिर कहने क्या गड्डी वाले की गलती है, होली नहीं मारूंगा। वो पहलों बड़ी ना बेते है यार, वो साइकिल भी कटना होवे ना तो सीट तो उठ के पैडल मारने पैंदे आ। चल कोई गल नहीं पुत, बचा हो गया, पासे कर ला। ਅਸੀਂ ਪਹਿਲਾਂ ਹੀ ਲੇਟ ਆ, ਪਰਿਵਾਰ ਸਾਡਾ ਇੰਤਜ਼ਾਰ ਕਰ ਰਿਹਾ। ਓ ਅੰਕਲ ਜੀ, ਤੁਸੀਂ ਕਹਿਣ ਦੇ ਕਰ ਲੈਂਦੇ ਗਾਂ, ਚਲੋ ਤਾਂ ਕਮਾ ਚੱਲ। ਰੋਕ ਨਾ ਚਾਰ ਹੋਣ ਤੋਂ ਨੈਣਾ ਨੂੰ, ਮੈਂ ਤੇਰੇ ਨਾਮ ਰਸੀਦਾਂ ਦਿਲ ਦੀਆਂ ਕੱਟੀਆਂ ਨੇ, ਲੈ ਰੂ ਤੇ ਤਖਤੀ ਲਾ ਦਿੱਤੀ ਤੇਰੇ ਨਾਮ ਵਾਲੀ, मतलब हो गया नी तेरा। ओ माय गॉड, ट्रैक्टर देख दिया, ओ माय गॉड सिर ते पंड देख दिया, ओ माय गॉड मेंडी चलन मम्मा वन मिनट एक सेल्फी तो बन दिया, कम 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 ले लो ले लो। तू कितने जा रहे, तुम्हें लाला? मैंडी आ बेटा, आप लेट हो रहे हैं। हाँ जी पापा, चलो हुण। चलो चलो। कमाल है यार, कुड़ी ने तेरी पुंडी दी तारीफ ही बहुत की। तेनु क्या है ना, मंगे दी कदर पाऊगी पई कि नहीं। फिर दो तीन सरपंचा दी इंग्लैंड तो आई हो, बिले दे व्याह ते। हाँ हाँ, सरपंचा वाल लड़िया लाने का आर्डर अपने को ही है। हाँ, एवं लड़िया लवाते फिरते हैं क्यों? इनू बनेरे ते बाद अद्धी रात नू चन्न चाढ़ दू। सही गल, चल फिर मिलते हैं शाम नू सरपंच वाल। ओ तेरा दिमाग सही है, मामा कित्थे हो सरपंच कित्थे मैं मातड़। ओ तू यार धक्का मार जिहड़ा काम आ, एवें होर लल्लियां लाई जाना। मार देने धक्का। चल फिर मिलते हैं शाम नू सरपंच वाल। ओ तेरा दिमाग सही है, मामा कित्थे हो सरपंच कित्थे मैं मातड़। ओ तू यार धक्का मार जिहड़ा काम आ, एवें होर लल्लियां लाई जाना। मार देने धक्का। ओ चल ला धक्का। चल फिर ओ भाई बिस्कुट दा खा ले, हुण आ शक्कर पारे खाओ। ओए ना सोची के कल्ले शक्कर पारे ना सारता, रात वास्ते बकरा चाड़िया, अंग्रेजी दे वलैती दियां बोतलां ओ मेरी लमारी च पईयां। चलो मान रख लेने आ, शक्कर पारा खा के मुंह मिठा हो जू। पर मैनू आप दे सौरिया ता इन्ना कदा माण हैगा भी जिन्ने दिन रहूं मुंह ता मेरा कौड़ा ही रखना है। ला बेटे फड़ा। ओ सुखे तू यार पंप दे दे मैनू गोली ना मरा दी किते। ओ यार एक ते तू डरदा बहुत आ, देख साले कुड़ी पसंद कर दी है तेनू, प्यार कर दी है तेरे नाल, की पता ऐसे लड़कियां च तेरा तोपा भी भरया जावे है। ओ अच्छा ते होर की, बस हला के आ जोड़। भैन जी तुसी कुड़ी वास्ते कोई मुंडा मंडा वेख्या आजे के नहीं? किथे पर जाए जी, खानदानी रिश्ते आजकल मिलदे ही किथे ने। हां भैन जी वेला रिश्ता भी लभदे फिर देख ले। ओए ओ भरावा, खानदानी मुंडे दी गल करदे आ ते तू साला नहर च तरदी टोकरी च लभा, तेरा भी ते खानदान होऊगा ही कोई। गुस्सा बहुत करदा यार तू, डरोना बहुत है मैनू। ओ यार तू मैनू केड़े कमी लाया आ, ओ भरावा कितें देख दिया ते दस यार। ओ यार मैं पौड़ी ते चढ़िया हाथी ते थोड़ी, जे तेनू दिसूगी मैनू भी ते दिसूगी। ओए की करी जाने? कुछ नहीं भाजी, लड़ियां लाउण ढई आ वेखो। जिहड़ियां साले पहले ही लड़ियां उन्हां नू फेर इकट्ठियां करी जाने, जे फेर लड़ पईआं साले हसो। चुप।
ਘੁੰਮੋ। ਕਿੱਥੇ ਫਸਾਤਾ ਈ ਓਏ, ਤੂੰ ਤੇ ਆਂਦਾ ਲੜੀਆਂ ਲਾਉਣੀਆਂ, ਸਲਿਆ ਕਿੱਥੇ ਫਸਾਤਾ ਈ, ਚੁੱਕ ਆਪਦੀਆਂ ਲੜੀਆਂ ਘੁੰਮੋ ਸਲਿਓ, ਪੈਗ ਲਾਉਣਾ ਓ ਪਿੱਛੇ ਨੂੰ, ਆ ਜਾ ਹੋਰ ਆ ਜਾ, ਬਸ ਖੜ ਜਾ ਹੁਣ ਵਿੱਚ ਵੱਜੇਗਾ, ਖੜ ਜਾ ਯਾਰ ਭਰਾ ਬਣ ਕੇ ਲਾਉਣੀ। ਮੈਂ ਨਹੀਂ ਪੀਂਦਾ। ਅੱਛਾ ਮੈਂ ਤਾਂ ਟੱਲੀ ਹੋ ਕੇ ਗਲੀਆਂ 'ਚ ਰੁੜਦਾ ਫਿਰਦਾ, ਵਿਆਹ ਦੀ ਖੁਸ਼ੀ ਕਰਕੇ ਪਿਲਾ ਰਿਹਾ, ਵੈਸੇ ਵੀ ਪ੍ਰਾਹੁਣਾ ਇਕੱਲਾ ਪੀਂਦਾ ਚੰਗਾ ਨਹੀਂ ਲੱਗਦਾ। ਪ੍ਰਾਹੁਣਾ ਕੌਣ? ਮੈਂ ਸਾਲੇ ਅਸਤਰ ਵਾਲਾ ਲੱਗਦਾ, ਲੋਕੇ ਕੋ ਪੀਂਦਾ। ਆਹੋ ਦੱਸਾਂ, ਹਾਂ ਬੇਬੇ ਪੀਣ ਨਹੀਂ ਦਿੰਦੀ, ਕਹਿੰਦੀ ਵਿਆਹ ਤੋਂ ਬਾਅਦ ਜਿੰਨੀ ਮਰਜ਼ੀ ਪੀ ਲਈ। ਬੇਬੇ ਨੂੰ ਕੌਣ ਸਮਝਾਵੇ ਵੀ ਵਿਆਹ ਤੋਂ ਬਾਅਦ ਤਾਂ ਜੱਟ ਨੈਣਾ ਚ ਪੀਊਗਾ। ਚੱਲ ਸ਼੍ਰੀ ਦੇਵੀ ਜੀ, ਇੱਕ ਗੱਲ ਹੋਰ ਸੁਣ ਲਓ ਮੇਰੀ, ਜੇ ਅਗਲੇ 4 ਦਿਨਾਂ 'ਚ ਕੋਈ ਬੱਲਬ ਫਿਊਜ ਹੋ ਗਿਆ ਨਾ, ਕੱਚ ਦੇ ਗਲਾਸਾਂ 'ਚ ਜੁਗਨੂੰ ਫੜਾ ਕੇ ਨਾ ਇੱਥੇ ਖੜਾ ਕੇ ਰੱਖੂ। ਸਰਪੰਚ ਸਾਹਿਬ ਆ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਉਹ ਮੰਗੇ ਤੂੰ ਇੱਥੇ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ ਕੰਮ ਜ਼ਿਆਦਾ ਸੀਗਾ ਫਿਰ ਮੈਂ ਨਾਲ ਲੈ ਕੇ ਆ ਗਿਆ। ਬੜਾ ਚੰਗਾ ਕੀਤਾ। ਹਾਂਜੀ ਨਾਲ ਕਾਕਾ। ਹਾਂਜੀ ਸਾਡੀਆਂ ਜ਼ਮੀਨਾਂ ਦਾ ਚੰਗੀ ਤਰ੍ਹਾਂ ਧਿਆਨ ਰੱਖਿਆ ਕਰ, ਕੱਲ ਫੌਜੀ ਸਾਡੀ ਵਾਟੀ ਵਾਲ ਚੱਲਿਆ ਸੀ, ਨਾਲੇ ਆਪਣੇ ਬਾਪੂ ਨੂੰ ਆਖੀ ਇਸ ਸਾਲ ਦਾ ਜਿਹੜਾ ਠੇਕਾ ਨਾ ਉਹ ਬਲਬੀਰ ਦੇ ਖਾਤੇ 'ਚ ਜਮ੍ਹਾਂ ਕਰਵਾਇਓ। ਠੀਕ ਹੈ ਜੀ, ਮੈਂ ਕਹਿ ਦੂੰਗਾ। ਚੱਲ ਬਿਲਿਆ, ਨਾਲੇ 2-4 ਦਿਨ ਇੱਥੇ ਆ ਜਾ ਕਰ, ਕੋਈ ਕੰਮ ਕੁੰਮ ਹੁੰਦਾ। ਹਾਂ ਜੀ ਆ ਜਾਂਗੇ ਜੀ। ਚੱਲ ਆ ਜਾ। ਹਾਂ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੇਰੀ ਧੀ ਰਾਣੀ ਨਹੀਂ ਦਿਖਾਈ ਦੇ ਰਹੀ? ਮੈਂਡੀ ਮੈਂਡੀ ਬੇਟਾ। ਆ ਗਿਆ ਮੇਰਾ ਪੁੱਤ, ਆ ਗਿਆ। ਯਕੀਨ ਨਹੀਂ ਹੁੰਦਾ 20 ਸਾਲ ਕਿਵੇਂ ਨਿਕਲ ਗਏ। ਇੰਨੀ ਖੁੰਦੀ ਸੀ ਸਾਰਾ ਦਿਨ ਨਾ, ਮੇਰੇ ਢਿੱਡ ਤੇ ਬੈਠੀ ਮੇਰੀ ਦਾੜੀ ਖੋਦੀ ਰਹਿੰਦੀ ਸੀ। ਬਾਪੂ ਜੀ ਆਪ ਤਾਂ ਹਾਲੇ ਵੀ ਨਹੀਂ ਬਦਲੀਆਂ, ਉਹੀ ਕੁਛ ਕਰ ਰਹੇ ਹੋਣਗੇ। ਨਛੱਤਰ ਸਿਆ, ਮੈਂ ਸੋਚਦਾ ਕਿ ਇਹਦਾ ਵਿਆਹ ਇੱਧਰ ਹੀ ਕਿਤੇ ਕਰ ਦਈਏ, ਇਸੇ ਬਹਾਨੇ ਤੁਹਾਡਾ ਪੰਜਾਬ 'ਚ ਆਉਣਾ ਜਾਣਾ ਬਣਿਆ ਰਹੂ। ਬਾਪੂ ਜੀ ਮੈਂ ਤਾਂ ਆਪ ਚਾਹੁੰਦਾ, ਬਸ ਤੁਸੀਂ ਕੋਈ ਚੰਗਾ ਜਿਹਾ ਮੁੰਡਾ ਲੱਭੋ ਖਾਨਦਾਨੀ ਤੇ ਵਿਆਹ ਆਪਾਂ ਇੱਥੇ ਕਰ ਦਿੰਦੇ ਹਾਂ। ਜ਼ਰੂਰ ਐਵੇਂ ਹੀ ਮੁੰਡਾ ਲੱਭੋ, ਮੈਂ ਇਹਦਾ ਵਿਆਹ ਇੰਗਲੈਂਡ ਕਰਾਵਾਂਗੀ, ਮੇਰੇ ਕੋਲ ਰਹੇਗੀ ਇਹ। ਕੁਛ ਨੀ ਕੁਛ ਨੀ, ਗਰੰਟੀ ਲੱਗਿਆ। ਕੋਈ ਗਰੰਟੀ ਜਾ ਪੈ ਗਈ। ਸ਼ਾਬਾਸ਼ ਸ਼ਾਬਾਸ਼ ਲਾਤਾਰ ਪੁੰਡੇ ਗਏ ਜਾਵੇ। ਮੈਂਡੀ ਇਹਦਾ ਨਾ ਪੁੰਡੀ ਨਹੀਂ, ਇਹਦਾ ਨਾ ਮੰਗਿਆ। ਨੋ ਨਾ ਵੀਰ ਜੀ, ਇਹਦੇ ਕੋਲ ਇੱਕ ਅਮੇਜ਼ਿੰਗ ਬਾਈਕ ਆ, ਉਹਦਾ ਨਾਮ ਇਹਨੇ ਪੁੰਡੀ ਰੱਖਿਆ ਹੈ। ਵੇਖ ਜੋ ਬਾਈਕ। ਹਾਂਜੀ ਇਹ ਪੁੱਛਦੀ ਆ ਤੇਰੀ ਪੁੰਡੀ ਕਿੱਥੇ ਆ? ਉਹ ਤਾਂ ਜੀ ਮੈਂ ਘਰੇ ਹੀ ਛੱਡ ਆਇਆ। ਓ ਸ਼ਿਟ, ਮੈਂ ਉਹ ਚਲਾਉਣੀ ਸੀਗੀ। ਮੈਂ ਕੱਲ ਫੜਾ ਜੂੰਗਾ ਜੀ। ਚੰਗਾ। ਨਹੀਂ ਮੈਂਡੀ, ਅੱਜ ਦਾ ਦਿਨ ਸਿਰਫ ਨਾਨੇ ਦੋਤੀ ਦਾ। ਯੈਸ, ਟੁਡੇ ਇਜ਼ ਯੋਰ ਡੇ। ਲੈ ਵੀ ਵੀਜ਼ੇ ਦਾ ਮਹੀਨਾ ਰਹਿ ਗਿਆ ਆਖਰੀ, ਜਿਹੜੇ ਸਾਹਿਬ ਨੇ ਮੂੰਹ ਸਿੱਟੀ ਬੈਠਾ ਮੈਨੂੰ ਲੱਗਦਾ ਸਾਹਿਬ ਹੀ ਆਖਰੀ ਰਹਿ ਗਏ। ਉਹ ਕਿੱਥੇ ਵਰਕ ਦੇਖਿਆ? ਲੱਗਿਆ ਨਾ ਪਾਪ, ਲੱਗਿਆ ਨਾ ਪਾਪ ਤੈਨੂੰ? ਐਵੇਂ ਬੋਲੀ ਜਾਂਦਾ, ਤੂੰ ਫਿਕਰ ਨਾ ਕਰ, ਤੂੰ ਨਾ ਦੱਸ ਮੰਗਾ ਸਿੰਘ ਰੰਧਾਵਾ ਉਹ ਝੁੱਟੂਆ ਆਪਣਾ ਨੀ ਉਹਦਾ ਉਹਦਾ ਮੈਂਡੀ ਪੂਰਾ ਨਾ ਦੱਸ ਪੂਰਾ ਨਾ ਯਾਰ ਮੈਂਡੀ ਢਿੱਲੋਂ ਮੈਂ ਸੁਣਿਆ ਸੀ, ਇੱਕ ਵਾਰੀ ਫੋਨ ਤੇ ਗੱਲ ਕਰਦੇ ਆ ਇਹੋ ਹੀ ਹੋਣਾ ਫਿਰ। ਲੱਭ ਗਈ ਓਏ, ਉਹ ਕਿੱਥੇ ਲੱਭਣੀ ਤੈਨੂੰ ਮੈਂਡੀ, 3600 ਮੈਂਡੀ ਤੁਰੀ ਫਿਰਦੀ ਆ ਉੱਥੇ, ਆ 500-600 ਤਾਂ ਲੰਡਨ 'ਚ ਹੋਣੀ ਆ। ਤੂੰ ਆਪਣਾ ਬਾਰਬੀਕਿਊ ਬਣਾ, ਜੇ ਮਾੜਾ ਜਿਹਾ ਕੁਛ ਵੀ ਸੜ ਗਿਆ ਨਾ ਤੈਨੂੰ ਹਫ਼ਤੇ ਦੀਆਂ ਰੋਟੀਆਂ ਲਾਉਣੀਆਂ ਪੈ ਜਾਣੀਆਂ ਨੇ। ਉਹ ਯਾਰ ਚੰਗਾ ਚੰਗਾ ਕਰ ਲੂ ਮੈਂ। ਯਾਰ ਐਂ ਕਰਦੇ ਆਪਾਂ ਇਹਨੂੰ ਬ੍ਰਿਟਿਸ਼ ਕਾਲਿੰਗ 'ਤੇ ਲੱਭਦੇ ਹਾਂ ਯਾਰ। ਬਣ ਕੀ ਗੱਲ ਹੈ?
12 ਮਿੰਟ ਢਿੱਲੋਂ ਆਪਾਂ ਨੂੰ ਮਿਲ ਗਿਆ ਨੇ ਤੇ ਉਹਨਾਂ ਦੇ ਨੰਬਰ ਵੀ ਮਿਲ ਗਏ ਨੇ। ਪਹਿਲੀ ਤੋਂ ਸ਼ੁਰੂ ਕਰਕੇ ਦੇਖਦੇ। ਹੈਲੋ, ਕੈਨ ਆਈ ਟਾਕ ਟੂ ਮੈਂਡੀ? ਮਮ ਯੂਰ ਫੋਨ। ਉਹ ਬਿਮਾਰ ਕੌਣ ਮੰਗੇ, ਤੂੰ ਬਿਨਾਂ ਵਿਆਹ ਤੋਂ ਬਣ ਗਿਆ ਡੈਡੀ ਤੇ ਆ ਬਣ ਗਿਆ ਚਾਚਾ। ਤੂੰ ਟੈਨਸ਼ਨ ਨਾ ਲੈ ਮੰਗੇ, ਆਪਾਂ ਇੱਕ ਹੋਰ ਟਰਾਈ ਮਾਰ ਕੇ ਦੇਖਦੇ। ਹੈਲੋ, ਮੈਂਡੀ ਨਾਲ ਗੱਲ ਹੋ ਸਕਦੀ? ਨੋ, ਸ਼ੀ ਇਜ਼ ਨਾਟ ਦੇਅਰ, ਉਹ ਤੇ ਸਕੂਲ ਗਈ ਹੈ। ਉਹ ਮੰਗਿਆ ਮੈਂਡੀ ਅੰਡਰੇਜ ਹੋਏ, ਉਹ ਪਟਿਓ ਤੂੰ ਕੇਸ ਨਾ ਪਵਾ ਲਈ। ਸੌਰੀ, ਰੌਂਗ ਨੰਬਰ। ਹੈਲੋ, ਇਜ਼ ਦਿਸ ਮੈਂਡੀ? ਨੋ, ਇਟਸ ਮੈਂਡੀ। ਬਾਹਰ ਜਾਂਦਾ ਹੁੰਦਾ, ਲਾਓ ਨੀ ਕੁੜੀ। ਨਹੀਂ ਮੰਮੀ, ਜੇ ਮੈਂ ਮਹਿੰਦੀ ਲਾ ਲਈ ਤੇ ਮੈਂ ਸ਼ਾਮ ਤੱਕ ਸਟਾਕ ਹੋ ਜਾਣਾ, ਮੈਂ ਪਹਿਲੇ ਪਿੰਡ ਵੇਖ ਲਾ ਫੇਰ ਮਹਿੰਦੀ ਲਾਊ। ਪਿੰਡ ਕਿੱਥੇ ਨੱਠਿਆ ਜਾ ਰਿਹਾ ਪੁੱਤਰ ਜੀ? ਜਾਂ ਡੱਬੇ ਬਾਹਰ ਰੱਖਿਆ। ਨਾਨੂ ਜੀ ਦੇਖੋ ਨਾ, ਨਾਨੂ ਜੀ ਦੇਖੋ, ਇਹਨਾਂ ਸਭ ਨੇ ਮੈਨੂੰ ਪ੍ਰੋਮਿਸ ਕੀਤਾ ਮੈਨੂੰ ਪਿੰਡ ਵਿਖਾਉਣਗੇ, ਕੋਈ ਨਹੀਂ ਦਿਖਾ ਰਿਹਾ ਹੈ। ਕਿਉਂ ਕੁੜੀਓ? ਪਲੀਜ਼ ਨਾਨੂ ਜੀ, ਮੈਂ ਪਿੰਡ ਵੇਖਣਾ ਹੈ, ਪਲੀਜ਼। ਹਾਂ ਮੰਗੇ, ਕੁੜੀ ਨੂੰ ਪਿੰਡ ਘੁਮਾ ਲਿਆ। ਬਾਪੂ ਜੀ, ਪਰ ਆਪਣਾ ਹੀ ਮੁੰਡਾ ਹੈ, ਕੋਈ ਗੱਲ ਨਹੀਂ। ਕੁੰਡੀ ਲੈ ਕੇ ਆਇਆ? ਓਹ, ਬਾਹਰ ਖੜੀ ਹੈ ਜੀ। ਯੈਸ, ਟੁਡੇ ਇਜ਼ ਮਾਈ ਡੇ, ਮੈਂ ਚਲਾਉਂਗੀ। ਹਾਂ, ਹੌਲੀ ਚਲਾਈ। ਰੋਕ ਨੈਣੇ ਚਾਰ ਹੋਣ ਤੋਂ ਨੈਣਾ ਨੂੰ, ਮੈਂ ਤੇਰੇ ਨਾਮ ਰਸੀਦਾਂ ਦਿਲ ਦੀਆਂ ਕੱਟੀਆਂ ਨੇ, ਲੈਣੂ ਤੇ ਤਖਤੀ ਲਾ ਦਿੱਤੀ ਤੇਰੇ ਨਾਵਾਲੀ, ਤਾਂ ਅੱਖੀਆਂ ਤੇਰੇ ਵੱਲੋਂ ਹੱਟੀਆਂ ਨੇ, ਮੈਂ ਅੱਖੀਆਂ ਨੂੰ ਲੜ ਲੈਣ ਦੇ, ਦਿਲ ਦੀਆਂ ਪੜ ਲੈਣ ਦੇ, ਮੈਂ ਅੱਖੀਆਂ ਨੂੰ ਲੜ ਲੈਣ ਦੇ, ਦਿਲ ਦੀਆਂ ਪੜੀ ਲੈਣ ਦੇ, ਲੱਗੀਆਂ ਜੋਗਣ ਪਤੰਗਾਂ ਤੇ ਸਿਖਰਾਂ ਤੇ ਚੜ ਲੈਣ ਦੇ, ਦੇਖੀਆਂ ਨੂੰ ਲੜ ਲੈਣ ਦੇ, ਦਿਲ ਦੀਆਂ ਪੜੀ ਲੈਣ ਦੇ, ਰੋਕ ਨੈਣ ਚਾਰ ਹੋਣ ਤੋਂ ਨੈਣਾ। ਅੱਗ ਥੋੜੀ ਫੜੀ ਲੈਣ ਦੇ, ਅੱਖੀਆਂ ਨੂੰ ਲੜ ਲੈਣ ਦੇ, ਦਿਲ ਦੀਆਂ ਪੜ ਲੈਣ ਦੇ, ਅੱਖੀਆਂ ਨੂੰ ਲੜ ਲੈਣ ਦੇ, ਦਿਲ ਦੀਆਂ ਪੜ ਲੈਣ ਦੇ, ਰੋਕ ਨੈਣ ਚਾਰ ਹੋਣ ਤੋਂ ਨੈਣਾ। ਸੱਜ ਤੇ ਤੱਕ ਜੀ ਲੈਣ ਦੇ, ਅੱਖੀਆਂ
ਮੈਨੂੰ ਲੜ ਲੈਣ ਦੇ, ਮੈਂ ਦਿਲ ਦੀਆਂ ਪੜ ਲੈਣ ਦੇ, ਵੇਖੀਆਂ ਨੂੰ ਲੜ ਲੈਣ ਦੇ, ਮੈਂ ਦਿਲ ਦੀਆਂ ਪੜ ਲੈਣ ਦੇ, ਰੋਕਣਾ ਉੱਡ ਲੈਣਾ ਕੀ ਰੌਲਾ ਪਾਇਆ ਓਏ ਵੀਜ਼ਾ ਹੈਗਾ ਇੰਗਲੈਂਡ ਦਾ ਤੇਰਾ ਦਿਮਾਗ ਸਹੀ ਆ ਐਵੇਂ ਰੌਲਾ ਪਾਈ ਜਾਂਦਾ ਨਾ ਤੂੰ ਉੱਡ ਸਕਦਾ ਨਾ ਤੇਰੇ ਕੋਲ ਵੀਜ਼ਾ ਹੈਗਾ ਇੰਗਲੈਂਡ ਦਾ ਉਹ ਕਮਲਿਆ ਕਹਿ ਦੇ ਆਪਣੇ ਦਿਲ ਦੀ ਗੱਲ ਕੱਲ ਨੂੰ ਵਿਆਹ ਤੇ ਪਰਸੋਂ ਕੁੜੀ ਇੰਗਲੈਂਡ ਹਾਂ ਵੀਜ਼ਾ ਹੈਗਾ ਇੰਗਲੈਂਡ ਦਾ ਤੇਰਾ ਦਿਮਾਗ ਸਹੀ ਆ ਐਵੇਂ ਰੌਲਾ ਪਾਈ ਜਾਂਦਾ ਨਾ ਤੂੰ ਉੱਡ ਸਕਦਾ ਨਾ ਤੇਰੇ ਕੋਲ ਵੀਜ਼ਾ ਹੈਗਾ ਇੰਗਲੈਂਡ ਦਾ ਉਹ ਕਮਲਿਆ ਕਹਿ ਦੇ ਆਪਣੇ ਦਿਲ ਦੀ ਗੱਲ ਕੱਲ ਨੂੰ ਵਿਆਹ ਤੇ ਪਰਸੋਂ ਕੁੜੀ ਇੰਗਲੈਂਡ ਸੁੱਖ ਦਿਲ ਬਹੁਤ ਘਬਰਾਉਂਦਾ ਯਾਰ ਕਿਉਂ ਕਿੱਥੇ ਉਹ ਸਰਦਾਰਾਂ ਦੀ ਕੁੜੀ ਕਿੱਥੇ ਮੈਂ ਯਾਰ ਦੋ ਢਾਈ ਕਿੱਲਿਆਂ ਵਾਲਾ ਜੱਟ ਉਹ ਡਰਨਾ ਯਾਰ ਵੱਧ ਤੋਂ ਵੱਧ ਨਾ ਹੀ ਕਰ ਦੋਗੀ ਨਾ ਗੁੱਸਾ ਨਹੀਂ ਕਰਦੀ ਤੂੰ ਬੰਦੇ ਵੇਖੇ ਕਿੱਦਾਂ ਦੇ ਆ ਡੇਢ ਡੇਢ ਬੋਤਲ ਸ਼ਰਾਬ ਦੀ ਚਾੜੀ ਫਿਰਦੇ ਆ ਉੱਤੋਂ ਮੋਢਿਆਂ ਤੇ ਪਿਸਤੌਲ ਟੰਗੇ ਆ ਤੂੰ ਜਾ ਆਪਣਾ ਕੰਮ ਕਰ ਮੇਰੇ ਤੋਂ ਨਹੀਂ ਹੋਣਾ ਉਹ ਮੰਗਿਆ ਸਿਰਫ ਅੱਜ ਦੀ ਰਾਤ ਹੈਗੀ ਆਪਣੇ ਕੋਲ ਕਹਿ ਦੇ ਆਪਣੇ ਦਿਲ ਦੀ ਗੱਲ ਬਾਅਦ ਚ ਐਵੇਂ ਪਛਤਾਉਂਦਾ ਫਿਰੇਂਗਾ ਕਾਸ਼ ਮੈਂ ਕਹਿ ਹੀ ਦਿੰਦਾ ਕਹਿ ਦੇ ਯਾਰ ਸ਼ੁਕਰੇ ਤੋਂ ਆ ਗਿਆ ਮੈਨੂੰ ਤੇਰੀ ਹੈਲਪ ਦੀ ਲੋੜ ਸੀਗੀ ਅੱਗੇ ਦੇ ਥੱਲੇ ਲੈ ਕੇ ਜਾਣੇ ਆ ਹਾਂਜੀ ਮੈਂ ਲੈ ਜਾਂਦਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਹਾਂ ਦੱਸ ਤੁਹਾਡੇ ਨਾਲ ਲਗਾਇਆ ਸਮਾਂ ਜੀ ਮੈਨੂੰ ਹਮੇਸ਼ਾ ਯਾਦ ਰਹੂਗਾ ਸੋ ਸਵੀਟ ਅਸੀਂ ਬਹੁਤ ਸੋਹਣਾ ਟਾਈਮ ਸਪੈਂਡ ਕੀਤਾ ਤੂੰ ਵੀ ਮੇਰਾ ਸਭ ਤੋਂ ਚੰਗਾ ਦੋਸਤ ਆ ਪਰ ਮੈਂ ਜੀ ਤੁਹਾਨੂੰ ਦੋਸਤ ਤੋਂ ਵੱਧ ਸਮਝਦਾ ਜੀ ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਮੰਗੇ ਮੈਨੂੰ ਨਹੀਂ ਪਤਾ ਤੇਰੇ ਕੋਲ ਕਸੂਰ ਹੈ ਜਾਂ ਨਹੀਂ ਪਰ ਅੱਜ ਇਹ ਵਿਆਹ ਵਾਲਾ ਕਰਨਾ ਹੁੰਦਾ ਤਾਂ ਤੈਨੂੰ ਇੱਥੇ ਹੀ ਜ਼ਮੀਨ 'ਚ ਗੜ ਦੇਣਾ ਸੀ ਦਫਾ ਹੋ ਜਾ ਇੱਥੋਂ ਅੱਜ ਤੋਂ ਬਾਅਦ ਇਸ ਘਰ ਤੱਕ ਹੀ ਵਡਾਲਾ ਗ੍ਰੰਥੀਆਂ 'ਚ ਵੀ ਨਹੀਂ ਦੱਸਣਾ ਚਾਹੀਦਾ ਸੁਖੇ ਸੁਖੇ ਲੈ ਜਾਣੇ ਇੱਥੋਂ
ਉਹ ਮੰਗੇ ਉਹ ਆ ਦੇਖੀ ਹੋਏ ਆ ਮਹਿੰਦੀ ਨਹੀਂ ਹੋਏ ਉਹਦੇ ਉਹਦੇ ਕਿੱਥੇ ਹੋਏ ਆ ਇੱਧਰ ਦੇਖ ਇੱਧਰ ਕਿੱਥੇ ਆ ਦੇਖ ਮਹਿੰਦੀ ਦੇ ਉਹਦੇ ਕਿਵੇਂ ਕੰਨ ਚੱਕੇ ਆ ਉਹ ਭਰਾ ਕਿਹੜੇ ਚੱਕਰਾਂ ਚ ਪਿਆ ਯਾਰ ਤੂੰ ਉਹ ਤੂੰ ਲੰਡਨ ਆਇਆ ਇੱਥੇ ਪੱਬਾਂ ਕਲੱਬਾਂ ਜਾ ਗੋਰੀਆਂ ਪਸਾਬ ਮੌਜਾਂ ਲੁੱਟ ਆਹ ਕਿਹੋ ਜਿਹਾ ਪੱਕੇ ਕਰੇਲੇ ਵਰਗਾ ਮੂੰਹ ਕੀਤਾ ਫਿਕਰ ਨਾ ਦੇਖ जिथे ढाई दे ढाई किले गहने पे भी उस कुड़ी करके जिड़ी पता नहीं मेनू प्यार कर दी भी है कि नहीं नाले यार जे मैंडी ना मिली तो मैथों मेरी जमीन नहीं मिली बापू ने सदा ही घरों कढ़ देना पिंड वाले ने ताने वखरे माफ कर दे यार मेरा वह मतलब नहीं सी मैं ताई कहना सी कि एडवर्ड लंडन च कुड़ी लभां किवें वो भी बिना ड्रेस तो काम औखा यार दिमाग लाना पऊ वो बहुते दिमाग वाले आ फिर दस्ता दे कुड़ी लभांगे किवें यार मैं कही तो जाना तुसी मेरी डॉक्टर डिग्री से यकीन करो आप कर दें हल कोई तुसी पाओ घोड़े नूं कटियां पक्की गल मंगया होए ओ पढ़ता तू बहुता खुश ना हो यार ओ मैनू झूठे जिहे यकीन नहीं हैगा इहने 2-2 लाख घोड़िया दा लवा देना उतो साले काठी दा खर्चा वखरा ओ जा यार ओ इहदा मतलब इह है कि अज कुछ करके आवांगे आपां ओ सच्ची आहो चल चलिए चला चलिए आ पानी पी ला ओ यार जेड़ा काम करूं करना है पहले ओते कर ला यार ओ भी कर लांगे पहला वार्म अप तो हो जिए ओ मेरा दिमाग नहीं चलदा यार जिंजर वार्म अप ना होवा चल ठीक है दस फिर आ मेंडी मिली किथे सी यार साडे पिंड ओदे नानके आ अपने मामे दे मुंडे दे विआह च आई तां यार ओदे किसे रिश्तेदार नु फोन करके ओदे लंडन दा एड्रेस पुछ लैणे आ सिंपल मिल जू जद नु ओ यार ओना फोन कट दे मेरे बाप नु पंचायत च सद लेना ਤੁਸੀਂ ਯਾਰ ਰਹਿਣ ਤੋਂ ਮੈਂ ਆਪੇ ਲੱਭ ਲੂੰਗਾ ਮੈਂਡੀ ਨੂੰ ਉਹ ਜਾ ਯਾਰ ਚੱਲ ਤੂੰ ਐਂ ਕਰ ਮੈਨੂੰ ਤੇ ਮਾਮੇ ਦੇ ਮੁੰਡੇ ਦਾ ਨੰਬਰ ਦੇ ਮੈਂ ਕਰਦਾ ਗੱਲ ਲੈ ਦੇ ਦੇ ਇਹ ਛਿੱਤਰ ਪਵਾਊਗਾ ਮੇਰੇ ਉਹ ਇਸੇ ਕੰਮਾਂ ਨੂੰ ਮਸ਼ਹੂਰ ਹੈ ਇਹ ਤੂੰ ਜਾਣਦਾ ਨਹੀਂ ਇਹਨੂੰ ਨੰਬਰ ਦੇ ਡੈਰੀ ਚੱਕੀਆਂ ਮੋਬਾਈਲ 'ਚ ਸੇਵ ਕਰ ਲੈਂਦਾ ਉਹ ਯਾਰ ਜੇ ਕਿਤੇ ਮੋਬਾਈਲ ਗਵਾਚ ਗਿਆ ਕੰਮ ਪੱਕੇ ਕਰੀ ਦੇ ਆ ਗਵਾਚਣ ਤਾਂ ਡੈਰੀ ਵੀ ਗਵਾਚ ਸਕਦੀ ਹੈ ਐਂ ਤਾਂ ਇੱਕ ਰਜਿਸਟਰ ਪੇਟੀ 'ਚ ਰੱਖਿਆ ਲਾ ਕੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਹੈਲੋ ਬਿੱਲਾ ਬੋਲਦਾ ਵੀਰ ਹਾਂਜੀ ਹਾਂਜੀ ਬਿੱਲਾ ਬੋਲਦਾ ਕੌਣ ਓ ਮੈਂ ਹਰਜੀਤ ਬੋਲਦਾ ਲੰਡਨ ਤੋਂ ਉਹ ਤੇਰੇ ਵਿਆਹ ਤੇ ਆਇਆ ਸੀ ਮੈਂਡੀ ਨਾਲ ਮੈਂਡੀ ਨਾਲ ਮੈਂ ਪਛਾਣਿਆ ਨਹੀਂ ਤੈਨੂੰ ਓ ਯਾਰ ਆਪਾਂ ਇੰਨੀ ਦਾਰੂ ਪੀਤੀ ਆ ਭੁੱਲ ਗਿਆ ਤੂੰ ਦਾਰੂ ਤਾਂ ਮੈਂ ਹਰੇਕ ਵਿਆਹ 'ਚ ਹਰੇਕ ਬੰਦੇ ਨਾਲ ਪੀਨਾ ਨਾਲੇ ਆਪਾਂ ਇੰਨੀ ਡੱਪ ਕੇ ਪੀਨੇ ਆਪਾਂ ਤਾਂ ਯਾਦ ਹੀ ਨਹੀਂ ਰਹਿੰਦਾ ਕੌਣ ਕਿਹੜੇ ਵਿਆਹ 'ਚ ਮਿਲਿਆ ਜੀ ਓ ਇੱਕ ਮਿੰਟ ਤੂੰ ਉਸੇ ਮੈਂਡੀ ਦੇ ਮਾਮੇ ਦਾ ਮੁੰਡਾ ਜਿਹੜੀ ਸਾਊਥ ਵੱਲ ਰਹਿੰਦੀ ਆ ਨਹੀਂ ਯਾਰ ਮੇਰੀ ਭੈਣ ਤਾਂ ਹਾਂਸਲੋ ਰਹਿੰਦੀ ਹੈ ਉਹੀ ਹਾਂਸਲੋ ਤੇ ਸਾਊਥ ਵੱਲ ਕੀ ਫਰਕ ਆ ਯਾਰ ਨੇੜੇ ਨੇੜੇ ਤਾਂ ਹੈਗੇ ਆ ਵੈਸਟ ਹਾਂਸਲੋ ਰਹਿੰਦੀ ਆ ਨਾ ਨਹੀਂ ਯਾਰ ਸਾਊਥ ਹਾਂਸਲੋ ਰਹਿੰਦੀ ਹੈ ਉਹ ਯਾਰ 155 ਨੰਬਰ ਘਰੇ ਨਹੀਂ ਨਹੀਂ ਮੇਰੀ ਭੈਣ ਦੇ ਘਰ ਦਾ ਨੰਬਰ ਤਾਂ ਉਹ ਤਾਂ ਹੈ ਕੌਣ ਜਿਹੜਾ ਬਹਾਨੇ ਨਾਲ ਮੇਰੀ ਭੈਣ ਦੇ ਘਰ ਦਾ ਐਡਰੈਸ ਪੁੱਛੀ ਜਾਂਦਾ ਤੇਰੀਆਂ ਮੈਂ ਲੱਤਾਂ ਤੋੜ ਦੂੰ ਤੈਨੂੰ ਮੈਂ ਦੱਸਾਂ ਤੂੰ ਟੈਨਸ਼ਨ ਨਾ ਲੈ ਮੈਂ ਚੰਗਾ ਯਾਰ ਓਕੇ ਉਹ ਵੀ ਦੇਖਦਾ ਤੇਰੇ ਵਰਗੇ ਮੈਂ ਜਾ ਕੰਮ ਕਰ ਆਪਣਾ ਦੇਖੇ ਡਾਕਟਰ ਦਾ ਕਮਾਲ ਚੱਲ ਚੱਲੀਏ ਮੰਗੇ ਸਾਊਥ ਹਾਂਸਲੋ ਚ ਮੰਡੀ ਪਰ ਸਾਊਥ ਹਾਂਸਲੋ ਕਿਹੜਾ ਛੋਟਾ ਜਿਹਾ ਯਾਰ ਉਹ ਯਾਰ ਸਾਰੇ ਲੰਡਨ 'ਚ ਲੱਭਣ ਵਾਲੇ ਤਾਂ ਸੌਖਾ ਹੀ ਆ ਤੂੰ ਫੋਨ 'ਚ ਬੜਾ ਯਾਰ ਉਹ ਤੈਨੂੰ ਨਹੀਂ ਪਤਾ ਮਾਮਾ ਪੰਡਤਾ ਬਰਥਡੇ ਅੱਜ ਤੇ ਅਜੇ ਤੱਕ ਪੂਜਾ ਭਾਬੀ ਦਾ ਕੋਈ ਫੋਨ ਵੀ ਨਹੀਂ ਆਇਆ ਨਹੀਂ ਯਾਰ ਮੇਰੇ ਤਾਂ ਦਿਮਾਗ 'ਚ ਨਿਕਲ ਗਿਆ ਉਹ ਤੇਰੇ ਦਿਮਾਗ 'ਚ ਬੰਦੇ ਆਉਂਦੇ ਕਿੱਥੇ ਆ ਤੂੰ ਮਾਮਾ ਇਸਤਰੀਆਂ ਨਾਲ ਸਾਰਾ ਦਿਨ ਡੱਕਿਆ ਰਹਿੰਦਾ ਰਹਿਣ ਦੇ ਯਾਰ ਹੈਪੀ ਬਰਥਡੇ ਬ੍ਰੋ ਰਹਿਣ ਦੇ ਯਾਰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਉਹ ਵੇਖੀ ਕਿੱਦਾਂ ਰੋਣ ਨਾਲ ਮੂੰਹ ਬਣਾਇਆ ਪਾਰਟੀ ਦੇ ਮਾਰੇ ਨੇ ਉਹ ਮੰਗੇ ਛੱਡ ਪਾਰਟੀ ਥੋੜਾ ਭਰਾ ਦਊਗਾ ਅੱਜ ਖੁਸ਼ ਹੋ ਜਾਓ ਹੁਣ ਹੰਬਲ ਬਿਗਨਿੰਗ ਜਿੱਥੋਂ ਮੁੰਡੇ ਆਏ ਨੇ ਇੱਕ ਟਾਈਮ ਬੱਸਾਂ ਵਿੱਚ ਧੱਕੇ ਬੜੇ ਖਾਏ ਨੇ
ਮੈਨੂੰ ਤਾਂ ਨਹੀਂ ਲੱਗਦਾ ਫੋਨ ਆਉਂਦਾ ਅੱਜ। ਮੈਨੂੰ ਤਾਂ ਆਪ ਨਹੀਂ ਲੱਗਦਾ। ਆ ਗਿਆ ਫੋਨ। ਸਾਰੀ ਦਿਹਾੜੀ ਕੱਢ ਕੇ ਤੈਨੂੰ ਫੋਨ ਆ ਗਿਆ। ਹੈਲੋ ਬੂਬੂ, ਮੈਂ ਆਪਸੇ ਬਹੁਤ ਬਹੁਤ ਨਾਰਾਜ਼ ਹੂੰ। ਮੈਨੇ ਆਪਸੇ ਬਾਤ ਨਹੀਂ ਕਰਨੀ। ਆਪਨੇ ਪਤਾ ਕਿਤਨੀ ਲੇਟ ਫੋਨ ਕੀਆ ਮੁਝੇ। ਸਚਿਨ, ਮੇਰੀ ਬਾਤ ਸੁਣੋ। ਬਾਬੂ, ਪਹਿਲੇ ਮੇਰੀ ਬਾਤ ਸੁਣੋ। ਮੈਂ ਆਪਕੋ ਬਹੁਤ ਮਿਸ ਕਰ ਰਹਾ ਹੂੰ, ਬਹੁਤ ਜ਼ਿਆਦਾ। ਮੇਰਾ ਬਰਥਡੇ ਨਾ ਬਿਲਕੁਲ ਫਿੱਕਾ ਲੱਗ ਰਿਹਾ ਹੈ। ਨੈਕਸਟ ਬਰਥਡੇ ਹਮਨੇ ਨਾ ਲੰਡਨ ਬ੍ਰਿਜ ਪੇ ਇੱਕ ਸਾਥ ਮਨਾਨਾ ਹੈ, ਪੱਕਾ। ਸਚਿਨ, ਮੁਝੇ ਕੁਛ ਕਹਿਣਾ ਹੈ। ਮੁਝੇ ਪਤਾ ਹੈ ਬਾਬੂ, ਆਪਕਾ ਮੇਰੇ ਬਿਨਾਂ ਮਨ ਨਹੀਂ ਲੱਗ ਰਿਹਾ ਨਾ। ਆਪ ਟੈਂਸ਼ਨ ਮਤ ਲੋ, ਹਮਨੇ ਸ਼ਾਦੀ ਕਰਕੇ ਸਾਰੀ ਟੈਂਸ਼ਨ ਖਤਮ ਕਰ ਦੇਣੀ। ਸਚਿਨ, ਵਾਈ ਆਰ ਨਾਟ ਲਿਸਨਿੰਗ? ਮੇਰੀ ਸ਼ਾਦੀ ਫਿਕਸ ਹੋ ਗਈ ਔਰ ਅੱਜ ਮੇਰੀ ਸਗਾਈ ਥੀ। ਯਾਰ, ਮੈਨੇ ਇਹਨੇ ਪਹਿਲੇ ਹੀ ਬੋਲਾ ਥਾ, ਮੁਝੇ ਇਤਨੀ ਮਤ ਪਿਲਾਓ। ਮੁਝੇ ਪਤਾ ਨਹੀਂ ਕਿਆ ਕਿਆ ਸੁਣ ਰਹਾ ਹੈ। ਤੁਮਨੇ ਜੋ ਸੁਣਾ ਨਾ ਬਿਲਕੁਲ ਸਹੀ ਸੁਣਾ ਹੈ। ਆਜ ਮੇਰੀ ਸਗਾਈ ਥੀ ਔਰ ਮੇਰੀ ਸ਼ਾਦੀ ਫਿਕਸ ਹੋ ਗਈ ਹੈ। ਪਰ ਇਹ ਕਿਵੇਂ ਹੋਇਆ? ਤੂੰ ਮੰਨ ਕਿਵੇਂ ਗਈ? ਮੇਰੇ ਪੇਰੈਂਟਸ ਦਾ ਮੇਰੇ ਤੇ ਬਹੁਤ ਪ੍ਰੈਸ਼ਰ ਸੀ ਤੇ ਮੈਂ ਉਹਨਾਂ ਦਿਲ ਨਹੀਂ ਤੋੜ ਸਕਦੀ। ਤੇ ਤੂੰ ਮੇਰਾ ਦਿਲ ਤੋੜਦਾ ਪੂਜਾ? ਸਚਿਨ, ਲਿਸਨ ਟੂ ਮੀ, ਮੁੰਡਾ ਕੈਨੇਡਾ ਚ ਪੱਕਾ ਜਿੰਨਾ ਮੇਰਾ ਰਿਸ਼ਤਾ ਹੋਇਆ। ਪੂਜਾ, ਤੂੰ ਕਿਸੇ ਮੁੰਡੇ ਨਾਲ ਰਿਸ਼ਤਾ ਪੱਕਾ ਨਹੀਂ ਕੀਤਾ, ਤੂੰ ਕਿਸੇ ਪੱਕੇ ਮੁੰਡੇ ਨਾਲ ਰਿਸ਼ਤਾ ਪੱਕਾ ਕੀਤਾ। ਸਚਿਨ, ਮੇਰੀ ਫੈਮਿਲੀ ਦਾ ਮੇਰੇ ਤੇ ਬਹੁਤ ਪ੍ਰੈਸ਼ਰ ਸੀ। ਪੂਜਾ, ਪ੍ਰੈਸ਼ਰ ਤਾਂ ਮੇਰੇ ਤੇ ਵੀ ਸੀ। ਮੈਂ 14-14 ਘੰਟੇ ਕੰਮ ਕੀਤਾ ਤੇਰੇ ਲਈ, ਤੇਰੀ ਹਰ ਖੁਆਇਸ਼ ਪੂਰੀ ਕੀਤੀ ਆ। ਹੁਣ ਕੁਝ ਨਹੀਂ ਹੋ ਸਕਦਾ, ਸਾਰੀਆਂ ਤਿਆਰੀਆਂ ਹੋ ਗਈਆਂ। ਪੂਜਾ, ਤੂੰ ਮੈਨੂੰ ਇੱਦਾਂ ਧੋਖਾ ਨਹੀਂ ਦੇ ਸਕਦੀ। ਮੈਂ ਤੇਰੀ ਕਿਹੜੀ ਖੁਆਇਸ਼ ਪੂਰੀ ਨਹੀਂ ਕੀਤੀ? ਤੂੰ ਮੇਰੀ ਜ਼ਿੰਦਗੀ ਇੱਦਾਂ ਬਰਬਾਦ ਨਹੀਂ ਕਰ ਸਕਦੀ। ਪੂਜਾ, ਪੂਜਾ, ਹੈਲੋ ਪੂਜਾ, ਸਚਿਨ, ਇਹ ਪਿਆਰ ਪਰ ਕੁਛ ਨਹੀਂ ਹੁੰਦਾ ਵੀਰੇ, ਇੱਥੇ ਸਾਰੇ ਮਤਲਬ ਕੱਢਦੇ ਆ। ਜਦੋਂ ਮਤਲਬ ਨਿਕਲ ਜਾਂਦਾ ਫਿਰ ਜ਼ਿੰਦਗੀ ਵਿੱਚ ਚਲੇ ਜਾਂਦੇ। ਕਰਨਵੀਰ, ਮੈਂ ਇਸ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ ਯਾਰ, ਬਹੁਤ ਜ਼ਿਆਦਾ। ਇਹਦੇ ਪਿੱਛੇ ਨਾ ਮੈਂ ਖੋਰਿਆਂ ਦੀ ਦੁਬਾਰਾ ਗੁਲਾਮੀ ਕੀਤੀ ਹੈ ਯਾਰ। ਭਾਂਡੇ ਮਾਂਜੇ ਆ, ਸਫਾਈਆਂ ਕੀਤੀਆਂ, ਰੋਟੀਆਂ ਬਣਾਈਆਂ, ਦੋ ਦੋ ਸ਼ਿਫਟਾਂ ਲਾਈਆਂ ਯਾਰ। ਮੈਂ ਆਪਣੇ ਘਰੇ ਪੈਸੇ ਨਹੀਂ ਭੇਜੇ, ਇਹਨੂੰ ਭੇਜਦਾ ਰਿਹਾ। ਨਹੀਂ ਤਾਂ ਮੇਰੀ ਜ਼ਿੰਦਗੀ ਤਾਂ ਯਾਰ ਚੰਡੀਗੜ੍ਹ ਠੀਕ ਸੀ। ਮੈਂ ਇਹਦੇ ਸੁਪਨੇ ਆਪਣੀ ਅੱਖਾਂ ਨਾਲ ਦੇਖੀ ਸੀ ਯਾਰ। ਉਹ ਦਿਨ ਮੈਂ ਆਪਣੀ ਜ਼ਿੰਦਗੀ ਚ ਕਦੀ ਵੀ ਨਹੀਂ ਭੁੱਲ ਸਕਦਾ, ਜਦੋਂ ਮੈਂ ਪੂਜਾ ਨੂੰ ਪਹਿਲੀ ਵਾਰ ਮਿਲਿਆ ਸੀ। ਹਾਏ ਹਾਏ, ਹਾਊ ਆਰ ਯੂ? ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਸੀ। ਮੈਂ ਤੁਹਾਨੂੰ ਸੈਵਨ ਸਟੈਂਡਰਡ ਤੋਂ ਬਹੁਤ ਜ਼ਿਆਦਾ ਪਸੰਦ ਕਰਦਾ ਤੇ ਤੁਹਾਡੇ ਐਕਟਿਵਾ ਦਾ ਟਾਇਰ ਵੀ ਮੈਂ ਹੀ ਪੈਂਚਰ ਕਰਦਾ ਸੀ। ਓ ਰੀਲੀ? ਓ ਤੁਸੀਂ? ਦੈਟਸ ਸੋ ਮੀਨ। ਮਤਲਬ ਜਿਸੇ ਪਸੰਦ ਕਰਦੇ ਹੈ ਉਸੇ ਇਤਨਾ ਪਰੇਸ਼ਾਨ ਕਰਦੇ ਹੈ? ਬਸ ਤੁਹਾਨੂੰ ਦੇਖਣ ਦੇ ਲਾਲਚ ਮੈਨੂੰ ਇਦਾਂ ਕਰਨਾ ਪਿਆ। ਆਮ ਸੌਰੀ। ਯੂ ਆਰ ਸੀਰੀਅਸਲੀ ਅਨਬਿਲੀਵੇਬਲ। ਅਗਰ 7 ਸੇ ਪਸੰਦ ਕਰਦੇ ਹੋ ਤੋ ਬਾਤ ਕਿਉਂ ਨਹੀਂ ਕੀ? ਇੱਕ ਮੁਹੱਲਾ ਹੋਣ ਕਰਕੇ ਨਾਲੇ ਜਿਹਨੂੰ ਪਿਆਰ ਕਰਦੇ ਆ ਉਹਨੂੰ ਤੰਗ ਨਹੀਂ ਕਰਦੇ। ਦੈਟਸ ਸੋ ਨਾਈਸ। ਮਤਲਬ ਕਿ ਜੀਏਂਗੇ ਤੁਹਾਰੇ ਸਾਥ ਔਰ ਮਰੇਂਗੇ ਤੁਹਾਰੇ ਸਾਥ, ਇਹ ਵੈਸੇ ਟਾਈਪ ਵਾਲਾ ਪਿਆਰ ਹੈ ਨਾ? ਅੱਛਾ ਚਲੋ, ਇਹ ਬਤਾਓ ਤੁਮ ਮੁਝੇ ਲੈ ਕੇ ਕਿਆ ਡ੍ਰੀਮ ਕਰਦੇ ਹੋ? ਨਹੀਂ ਤੁਸੀਂ ਮਜ਼ਾਕ ਬਣਾਓਗੇ? ਨਹੀਂ, ਪੱਕਾ, ਗੋਡ ਪ੍ਰੋਮਿਸ। ਮੇਰਾ ਸੁਪਨਾ ਸੀ ਕਿ ਤੂੰ ਮੇਰੀ ਗਰਲਫ੍ਰੈਂਡ ਹੋਵੇਂ, ਆਪਾਂ ਲੌਂਗ ਡਰਾਈਵ ਤੇ ਚੱਲੀਏ ਸ਼ਿਮਲੇ। ਮਤਲਬ ਸਚਿਨ, ਸੀਰੀਅਸਲੀ, ਸਪਨੇ ਮੇਂ ਵੀ ਸ਼ਿਮਲਾ? ਸਪਨੇ ਮੇਂ ਕੌਨ ਸੇ ਪੈਸੇ ਲਗਤੇ ਹੈ? ਸੋਚਨਾ ਥਾ ਤੋ ਸਵਿਟਜ਼ਰਲੈਂਡ ਕਾ ਸੋਚਤੇ ਨਾ, ਸ਼ਿਮਲਾ ਹੀ ਕਿਉਂ? ਅੱਛਾ ਮੈਂ ਬਤਾਊਂ ਆਪਣੇ ਡ੍ਰੀਮ? ਹਾਂਜੀ ਦੱਸੋ। ਮੈਂ ਨਾ ਪੂਰਾ ਵਰਲਡ ਘੁੰਮਣਾ ਚਾਹਤੀ ਹੂੰ। ਆਈ ਰੀਅਲੀ ਵਾਂਟ ਟੂ ਫਲਾਈ ਔਨ ਮਾਈ ਵਿੰਗਸ ਐਂਡ
मैं ना चंडीगढ़ में पैदा होके चंडीगढ़ में पूरी जिंदगी नहीं काटना चाहती। मुझे अब्रॉड जाना है, मुझे फॉरेन कंट्री में जाके रहना है। और सचिन तुम बहुत क्यूट हो, यू आर सो गुड लुकिंग, पर तुम्हारी और मेरी कोई सिमिलैरिटी नहीं है, हम दोनों में बहुत डिफरेंस है। तुम चंडीगढ़ में भी रह के अपनी लाइफ काट सकते हो, पर मैं चंडीगढ़ में नहीं रहना चाहती। सो आई थिंक तुम्हें ना अपने टाइप की कोई लड़की देख लेनी चाहिए। लेदा सा एक हिट्टी की गल है, जे कोई बंदा बंदा मारना होता फिर तो मैं सोचना भी पैंदा। नाले आज तो बाद जेड़े तेरे सुपने ओ मेरे सुपने, बस एक गल का ख्याल रखी। बी विद मी। यार थोनू पता मैं उन्हें कितना दिलों प्यार करता सी। यार उन्हें मैनू उस मुंडे पिछे छड़ता जिन्हों कभी मिली भी नहीं। वो पढ़ता यार हा वारी पाके है हो गल तू घट्टो घट बाई वारी दसती है। ओए मैं ता दसदा तेरा दिल ना टुटे, ओ छड़ दे मिंडी नू। छड़न नूं बहुत है ते ना बाज बा पा घुमदी आओ, पहला मिलता लवे फिर छड़ दू। ओ मेरा मतलब आ भुल जा मिंडी नू। ओए कुड़ियां नू सच्चा सुच्चा प्यार नहीं चाहिदा, आ डॉक्टर वर्गा टेंपरेरी प्रोग्राम चाहिदा हुंदा। मेरी मैंडी ऐदां दी नहीं हैगी। ओ सवेर तक मेरा भी जज्बा ही सी, आ फिरदियां देख लै। डॉक्टर दारू मुक गई यार, लैके आईए चल चल भी मंगिया। बस मेरा एक लैंड होता एक ही मकसद आ, मैं डॉक्टर अखा चखा पा के जवाब मंगना के मेनू प्यार करती है कि नहीं करती, बस। जे मंगे उन्हें जवाब ही देता फिर फिर भरा सीधा पंजाब जाना वा, बाइक तो 50,000 कर्जा लैके मोटर ते घर बार पाना अपना कोठा जिहा, पिंड नहीं अपने तो जाया जाना वीर। ओ वाह ओ देसिया, कितने आसकी का खुला खाड़ा होंगे ना, तेनू सारा गोल्ड मैडल मिलना सी, गोल्ड मैडल टेंशन है। परता सारे हाथ दे पतंदरा ओनू हाथ का तो लेने दिता वे, जिरा दिल साफा ओ हाथ भी साफा, परता इधर लिया वे। डेढ़ बजे शराब भी मिली है हूं भरा तेरा सच ही बोलो जो बोलूगा। सर ओदा की भाभी का ना आली का सारा तेन प्यार कर दी है, तेरा व्याह भी हो जाना। तेरे नो मंगा नहीं पंगा होना चाहिदा, अज तो यारी टुटी नु देनी एक होया, हो तू सचने दे मगर ना लागो तेन मराऊ मरता दिल ते हथ रख के कह दे यार अगली रोज तेन घर छड़ना सी यार, कोई ते गल होगी। डॉक्टर ठंडी बीयर दे ओए ठंडी बीयर पी के जमा के दवांगे। जा यार तू भी होई। लेट्स गो चलो। ओए गड्डी भरा चलाऊंगा। ओए सलीना जागी। सचिन तू इतनी रात नु इत्थे की करदा है? उस दिल चोरी करना है मैं जरा। व्हाट? ओए चोर रात नु आंदे ने ना। और नवी भरजाई ससरी काल रात वाली कबूल करो। सचिन पर तू पौड़ी ते क्यों चढ़े है? ओ जट नु दारू चढ़ गई, मैं पौड़ी ते चढ़ गया। शुक्र है सले दूर खड़े नहीं तो रौला पलना सी। जट तू मैं तो शर्मा कौन है? ओए हेलो की बोली जांदा है? ओ कुछ नहीं तू मेरी गल सुन।
सचिन मेरी गल सुन, तू जेड़ी भी गल करनी है ना मॉर्निंग चाके करी। ना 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 मॉर्निंग नहीं, देख मैं तो चाई बोतल दारू सवेरे नहीं पीती जानी, मैं तो बहुत प्यार करता बहुत। आई लव यू बैक टू मून वाला। व्हाट ते पूजा, पूजा छड़ के मैंने एनआरआई मुंडे पीछे। हां अच्छा, पूजा ने तेनू छड़ता? हां तेनू इमीडिएटली मेरे नाल प्यार हो गया? ना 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 ना, ना। पूजा ने मैंने फोन किया 9 बजे, 11 बजे मेरे यार मैंने कहते भी साड़ी रीजनल भाभी सलीना है। What? तो बाद फिर तू मान के चल भी 2 घंटे तो हो गए। It means कल नू तेरे फ्रेंड्स तेनू किसी होर कुड़ी ले कन्विंस करेंगे तो तू मैनू भी छड़ देगा? ओ यार झूठ थोड़ी ना बोल देने यार। Just go away. ओ तू छड़। I love you. Mom. Hello, सलीना, सलीना. Who are you? Huh? What are you doing? Who are you? Mange vire. Ha. Samjha vire. Aa sare mohalle nu samjhaunda thik main thode naal le liya. Oh, masi peri peri. Oh, greji bol rahe ha. Hanu greji nahi aundi. Sab. Oh, tuhi jao andar. Selina. Listen, if you don't come down, I'm going to call the police. Oh. Selina. हेलो, ओ खोल ले, हेलो, और चल आजा चले होने, सवेरे गल कर लेंगे एक रात पची चली है, और साले वक्खड़ा छज्जा केरा चढ़ा लेने हो, केरा ला लेने हो, होने का ना थल्ले आजा, आजा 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 थल्ले आजा, और सवेरे गल कर लेंगे एक रात पची चली है, विड़े कल तो अच्छी नहीं ब्रू, उसे, पंजाब पुलिस नहीं, इत्थे दी पुलिस भी पंजाबी होंदे आ भरा, फिर पंजाब पुलिस ही होई कमलिया। ओए शर्म करो नलैको, थोड़ी तो फुल सेवा होनी चाहिए है। सत बोतल पहला पीसियां, हाफ दी सेवा हो कर दो। थोड़ा कुछ नहीं हो सकता। हेलो, हाँ जी, मैं जिथे मर्जी हूँ, मैं तुसी की लेना। मैं तुम्हें कितनी बार कह मैंने, मैं बार बार फोन ना करा करो। Why? What happened? Are you drunk? Hello? सारी पीती लाती। ओ डॉक्टर, तू तो दिलदार बंदा यार, पर माँ प्यो ना थोड़ी कोई उच्चा बोलता हूँ यार। कमले आए तो रब रूप होंगे मंगे होंगे होने, मैनू नहीं कदे फील होया। मेरे ते मेरे रब च ना कंध है एक बात उच्ची, अमीरी दी कंध ना, मैनू उन्हां दी आवाज सुनी आ ना मेरी उन्हां नू, तां करके उच्ची बोलना पैंदा। सर जी नमस्ते। किधर जंदे? ठीक हां जी, हां जी। हाय डैड। कम कम बेटा। हाय बाप। आजा शाबाश, कम। Proud of you. Thank you. मजा आ गया, शाबाश। Thank you so much. Finally, our son is a graduate. Thank you, ma'am. मैं बहुत खुश हूँ बेटा। But that's not fair, Dad. I was waiting for you, तुसी आई नहीं। You know me, business, meetings, busy रहने हैं भाई। छट गला, आजा बैठ। बैठो। Come on, भाई जूस लेके आओ। ऐ देख, तेन दिखावा कुछ। मैं business school of London विच तेरे लिए management की सीट ले ली है। But पापा, यार, what? कोई गल नहीं सुननी मैं। अगले हफ्ते क्लासेस शुरू हो रही हैं। गेट योर बैग्स रेडी, ते चल लंदन नू, शाबाश। मम, मैं करे रहना चाहना, मेरी कर रह की करेंगे बेटा? मैं और तेरे पापा ते बिजनेस ट्रिप वास्ते मुंबई जा रहे हैं कल। यू हैव द कार्ड, कार, टाइम, मनी, जस्ट गो शॉप एंड चिल। मैनू नहीं चाहिए थी मनी, आई हेट मनी मम्मा। व्हाट हेट मनी? यू नो यू आर सो लकी यू बॉर्न इन मनी। बाहर जाके दुनिया च देख,
कतल हो रहे हैं कतल पैसे के पिछे। जब मैं छोटा सी तां तुसीं मैनूं बोर्डिंग स्कूल भेज दिता, बोर्डिंग स्कूल तो आया तो होस्टल भेज दिता, हुण होस्टल तो आया तुसीं मैनूं लंडन भेज रहे हो। मैं नहीं जाना लंडन, मैं घरे रहना थोड़े नाल। ओही मिडिल क्लास सोसाइटी वाली गल्लां, कोई फायदा नहीं करन घर रह के। मेरे कोल इन्वेस्टर्स रेडी ने, मैं एक मल्टीनेशनल मीडिया कंपनी खोलना चाहना, एंड यू वुड बी द चेयरमैन, सो डोंट बी एन इडियट करन। दो साल विच अपनी डिग्री खत्म कर, कम बैक एंड लिव लाइक अ किंग। जा सकते हो, अगे तो ध्यान रखना। एक गल दसा, रिश्तेदारियां तो बंदे नू जम्मण तो पहले ही मिल जांदियां, पर शुक्र है रब दा बंदा यार अपनी मर्जी ना चुन सकदा। ओ शुक्र दे भरावा इस गल दा भी यारियां च कोई कंध नहीं हुंदी। जे साले ओ किते हुंदी ना ते तुही दोवां ने पक्का शराब पी के मेरे इट्टां मारनियां ही। तू ना हसी, चला चलिए। ओ चल उठ यार, डॉक्टर चलिए, बहुत खज्जल हो ले सारी रात। कुड़ी घंटा बाबे वो अपने वाली आ, अपनी अब एटीट्यूड बलैटन वाली आ। कुड़ी तो शरीफ लगती यार, पक्की गल है भाई। हो पतंदर वो हजे कल 500 पाउंड की दारू पिला के की गल दसी है मैं। कुड़ी चाहे देसी हो चाहे बलैटन, तरीका सेम आ। वो कई बार तो मैनू ए लगता तू सिर्फ तिखियां गोरियां पछाण जोगा, आ शरीफ कुड़ियां तेरे कोल दी नहीं लंघदियां। अरेंज कर दो, आई समझ लै। ਇਹ ਤਾਂ ਫਿਰ ਡਾਕਟਰ ਦੀ ਡਿਗਰੀ ਤੇ ਸ਼ੱਕ ਕਰਨ ਵਾਲੀ ਗੱਲ ਹੋ ਗਈ। ਦੇਖਦਾ ਜਾਈ, ਇਸੇ ਘਰ ਚ ਲੈ ਕੇ ਆਉ। ਓਏ ਮਾੜੇ ਜਵਾਰੀਓ, ਤੁਹਾਡਾ ਦਿਮਾਗ ਠੀਕ ਆ? ਕੁੜੀਆਂ ਤੇ ਕੌਣ ਸ਼ਰਤਾਂ ਲਾਉਂਦਾ ਵਾ? ਓ ਛੋਟੂ, ਕੁਝ ਜਵਾਤੀ ਨਾ ਹੋ। ਓਕੇ, ਨਾ ਮਹੀਨਿਆਂ ਚ ਨਾ ਹਫ਼ਤਿਆਂ ਚ, ਦਿਨਾਂ ਚ ਸ਼ਿਕਾਰ ਹੋਊਗਾ ਦਿਨਾਂ ਚ। ਲੱਗੀ ਸ਼ਰਤ? ਓ ਮੇਰੇ ਵੱਲ ਨਾ ਵੇਖ, ਮੈਂ ਤੁਹਾਨੂੰ ਚਵਾਨੀ ਨਹੀਂ ਦਿੰਦਾ। ਤੂੰ ਇਹਦੇ ਵੱਲ ਕੀ ਦੇਖਦਾ? ਇਹ ਤਾਂ ਆਪ ਮਲਾਂਗਾ, ਤੂੰ ਲਾ। ਚੱਲ ਲਾਗੀ ਲਾਗੀ ਲਾਗੀ, ਚੱਲ ਦੇਖ। I'm Karanbir, मैं नाल दे घर च रहना। I'm Seerat, hi. मैं कहन लगा सी के कोई जरूरत हुई तो दस्यो। Thank you. Hey you, be careful with that. मैं भी पंजाब तो हूँ जी। हाँ जी, पंजाबी बोलते हैं, पंजाब तो ही होंगे, कीनिया तो नहीं। मेरा मतलब मैं खन्ने तो हूँ। ओके, मैं फगवाड़ा तो हूँ। ਤੁਹਾਡੇ ਚ ਵੀ ਇੰਨਾ ਸੋਹਣਾ ਸਮਾਨ ਵੜ ਲੱਗਿਆ। ਹਾਂਜੀ, ਉਹ ਕੁਛ ਨਹੀਂ, ਮੈਂ ਕਹਿਣ ਲੱਗਿਆ ਸੀ ਕਿ ਦੁਨੀਆ ਕਿੰਨੀ ਛੋਟੀ ਆ ਨਾ ਜੀ। ਉਹ ਸਚਿਨ ਆ ਜੀ, ਉਹ ਚੰਡੀਗੜ੍ਹ ਤੋਂ ਆ। ਸੋ ਚੰਡੀਗੜ੍ਹ ਫਗਵਾੜੇ ਦਾ ਕੀ ਕਨੈਕਸ਼ਨ ਹੈ? ਉਹ ਫੁੱਫੜ, ਫੁੱਫੜ ਜੀ, ਸਚਿਨ ਦੇ ਫੁੱਫੜ ਜੀ ਫਗਵਾੜੇ ਤੋਂ ਨੇ। ਤੁਹਾਡਾ ਤਾਂ ਫਿਰ ਮਾਮਾ ਜੀ ਦਾ ਮੁੰਡਾ ਲੱਗਿਆ ਉਹ। ਹਾਏ ਕਹਿ ਦੋ ਉਹਨੂੰ, ਸਚਿਨ। ਸਤਿ ਸ਼੍ਰੀ ਅਕਾਲ ਵੀਰ ਜੀ। ਲਾਲਾ ਹੋਰ ਸ਼ਰਤਾਂ ਬਣਾਤੀ ਤੇਰੀ ਭੈਣ ਅਗਲੇ ਨੇ। ਉੱਥੇ ਖੜਾ ਪਤਾ ਨਹੀਂ ਕੀ ਬਕਵਾਸ ਕਰਦਾ ਹੋਣਾ, ਕੱਲ ਵੀ ਇਹਨੇ ਅੰਦਰ ਕਰਾਇਆ ਸੀ। ਉਹ ਹੈਲੋ, ਅੰਦਰ ਤੂੰ ਕਰਾਇਆ ਸੀ, ਉਹਨੇ ਛਡਵਾਇਆ। ਚੱਲ ਆ ਜਾ ਯਾਰ, ਲੱਗਾ ਰਹਿੰਦੇ ਨੂੰ। ਆ ਜਾਓ, ਚਾਹ ਪਾਣੀ ਪੀਨੇ? ਨਹੀਂ ਥੈਂਕ ਯੂ, ਐਕਚੁਅਲੀ ਮੈਂ ਕਾਫੀ ਸੈਟਿੰਗ ਕਰਨੀ ਸੀ। ਸੋ ਮੈਂ ਵੀ ਤਾਂ ਸੈਟਿੰਗ ਹੀ ਕਰ ਰਿਹਾ। ਹਾਂਜੀ, ਕਿਹਾ ਕੁਝ? ਓ ਮੈਂ ਕਹਿੰਦਾ ਸੀਗਾ ਕਿ ਤੁਸੀਂ ਕਰੋ ਸੈਟਿੰਗ, ਆਪਾਂ ਮਿਲਦੇ ਰਹਿਣਾ, ਨਾਲ ਤਾਂ ਰਹਿਣਾ ਮੈਂ। ਕਦੇ ਚਾਹ ਪਾਣੀ ਪੀਣਾ ਹੈ ਤਾਂ ਦੱਸਿਓ।
थैंक यू, मिलते हैं। थैंक यू करणवीर। सलीना, मैं तेरे गल करनी सी। राती दारू के नशे च मैं तेनू पता नहीं की कुछ कह बैठा। I'm sorry। जे तू कहनी है मैं तेरी मम्मा को भी सॉरी मांग। तेरा दिमाग तो खराब नहीं है, तू गलती नाल भी उन्हां कोल ना चला जाए, होर ज्यादा इंसल्ट कराएगा। एंड डू यू इवन रिमेंबर तू राती मैनू कहा की? बहुता कुछ तो याद नहीं, पर मैं तेनू आई लव यू कहता सी। सचिन तेनू शर्म आनी चाहिए, तेनू पता है साड़ी स्ट्रीट किन्नी इंसल्ट हुई है, सारे लोग गल्ला बना रहे ने। एंड बाय द वे व्हाट अबाउट पूजा, या दारू का नशा उतर दे पूजा भी वापस आ गई? मर गई है पूजा मेरे लिए, उदा नाना लई मेरे कोले, ये सारा गंद उहदे करके पिया। I'm sorry, माफ कर दे यार, please। It's okay। Thank you। चार दिन हो गए फील्डिंग लाइन आ जा हूं। हाय हाय, तुसी कितने जा रहे हो ना? या ऑब्वियसली सुरमा पाकी उत्तरी। वैसे मैं वही पूछ रहा कि तुसी कितने जा रहे सी? सेंट्रल लंदन। ओह व्हाट अ कोइंसिडेंट, मैं भी उत्ते चलिया सी। मेनू ये क्यों लग रहा है कि एक कोइंसिडेंस होनी होनी बनाया गया है? डरो ना, आई एम जस्ट किडिंग। पड़ता भज गया यार छेती, तो यार तेरा मेला लुट के लै गए वीर। पारे साला हस हस के गल्ला की करन लग्या होया। तुसी कहो तां मैं ड्रॉप कर दवां थानू। नहीं नहीं, मैं थोनू इन्हें बॉदर नहीं करना चाहती। मैनू हमेशा तो ही लगता यार केड़ी अपनी इंडियन कुड़ियां ने ना डरदियां बहुत ने। मैं डरदी डरदी नहीं, जे डरदी होंदी ना तो पंजाब तो कल्ली इंग्लैंड ना जांदी। अच्छा नहीं डरदे, फिर चलदे हां। ओके हाल है लै गया। अच्छा हुनर तो है बंदे च, मैं जानता ए हुनर नू। आ सारियां कुड़ियां इक्को जिही हुंदियां ने। सारियां कुड़ियां मतलब? यार तू अपना आशिक भरा आ। ओ यार मेरा मतलब के सोहणियां कुड़ियां इक्को जिही हुंदियां ने। सोहणियां दा मतलब? ओ मंगिया मेंढी भरजाई नू छड्ड के ना, बाकी सारियां कुड़ियां इक्को जिही हुंदियां ने। हुण खुश है? ओ पणता लव यू यार। चला ओ तो लै गया, बाकी सारियां कुड़ियां इक्को जिही हुंदियां ने। हुण खुश है? ओ पणता लव यू यार। चला वो तो लै गया। कोई बॉयफ्रेंड है? जेड़ी गल ड्रॉप करने वेले पूछनी सी वो सब तो पहले ही पूछ ली। और तुसी की जाने को थोड़े नाल ना गल करे, जिवें कोई नवा मुंडा गवर्नमेंट कॉलेज पढ़ना होवे ते नवी कुड़ी नाल गल करदा। चलो ओदा सी। वैसे थोड़ी हॉबीज की ने? ए चंगा क्वेश्चन है। मैनू म्यूजिक ट्रैवल ते ट्रैकिंग दा शौक है। ओही पुरानियां हॉबीज। म्यूजिक सोल नू फीड करदा है, ट्रैवलिंग माइंड नू एक्सपोजर देंदी है, एंड ट्रैकिंग बॉडी नू फिट रखदी है। ये तीनों काम तो दारू भी कर सकती है। जस्ट किडिंग। एक गल दसां? हां जी। आई एम सिंगल।
ਤੇ ਪੁੱਛਿਆ ਨਹੀਂ, ਦੱਸਿਆ, ਦਿਮਾਗ 'ਚ ਰੱਖਿਓ। ਠੀਕ ਹੈ, ਮੈਂ ਵੀ ਇੱਕ ਗੱਲ ਦੱਸਾਂ। ਦੱਸੋ। ਮੈਂ ਲਵ ਮੈਰਿਜ ਅਤੇ ਅਫੇਅਰ 'ਚ ਬਹੁਤ ਬਿਲੀਵ ਨਹੀਂ ਕਰਦੀ। ਵਿਆਹ ਤਾਂ ਮੈਂ ਆਪਣੇ ਪੇਰੈਂਟਸ ਦੀ ਮਰਜ਼ੀ ਨਾਲ ਹੀ ਕਰਾਉਣਾ। ਦੱਸਿਆ ਹੈ, ਮਾਇੰਡ 'ਚ ਰੱਖਿਓ। ਹੈਲੋ। ਹੈਲੋ। ਵੇਅਰ ਆਰ ਯੂ ਕਰਨ? ਓ ਮੈਂ ਬਿਜ਼ੀ ਆ ਥੋੜਾ, ਮੈਂ ਬਾਅਦ ਵਿੱਚ ਕਰਦਾ। ਐਨਾ ਕਿੱਥੇ ਬਿਜ਼ੀ ਹੈ? ਰੋਜ਼ ਫੋਨ ਕਰ ਰਹੀ ਹੈ, ਫੋਨ ਕਿਉਂ ਨਹੀਂ ਚੁੱਕਦਾ? ਤੁਹਾਡੇ ਕੋਲ ਟਾਈਮ ਹੁੰਦਾ ਸੁਣਨ ਦਾ? ਵੈਨ ਯੂ ਕਾਲਡ ਆਈ ਵਾਸ ਬਿਜ਼ੀ, ਮੀਟਿੰਗ ਚੱਲ ਰਹੀ ਸੀ ਮੇਰੀ। ਰੋਜ਼ ਰੋਜ਼ ਟਰਾਈ ਕਰ ਰਹੀ ਹਾਂ, ਇੱਕ ਫੋਨ ਨਹੀਂ ਚੁੱਕ ਰਿਹਾ। ਹੋਇਆ ਕੀ ਹੈ ਤੈਨੂੰ? ਆਈ ਵਾਸ ਵਰੀਡ। ਓ ਤੁਸੀਂ ਕੰਮ ਦੱਸੋ। ਲਿਸਨ, ਮਿਸਟਰ ਮਰਵਾਹਾ ਇਜ਼ ਵੇਟਿੰਗ ਫॉर योर ਕਾਲ। ਹੂ ਵਿਲ ਫੰਡ ਯੋਰ ਪ੍ਰੋਜੈਕਟ? ਕਾਲ ਹਿਮ। ਕੋਈ ਨਹੀਂ, ਦੇਖਦਾ ਮੈਂ। ਤੇ ਨਾਲ ਤੇਰੇ ਕਾਲਜ ਦੀ ਫੀਸ ਡਿਪੋਜ਼ਿਟ ਕਰਤੀ ਹੈ, ਹੋਰ ਪੈਸੇ ਚਾਹੀਦੇ ਹੋਏ ਤਾਂ ਦੱਸ ਦੇ। ਓਕੇ, ਬਾਏ। ਬਾਏ। ਮੈਨੂੰ ਤੁਹਾਡੀ ਕਨਵਰਸੇਸ਼ਨ ਤੋਂ ਲੱਗਿਆ ਕਿ ਤੁਹਾਡੀ ਕੋਈ ਪਰਸਨਲ ਪ੍ਰੋਬਲਮਸ ਨੇ। ਜੇ ਕਦੇ ਜੀ ਹਲਕਾ ਕਰਨ ਦਾ ਦਿਲ ਕਰੇ, ਦੈਨ ਆਮ ਦੇਅਰ। ਬਾਏ। ਬਦਲਿਆ ਲੱਗਦਾ ਏ ਕਿਉਂ ਨਹੀਂ ਪਤਾ, ਮੇਰੇ ਦਿਲ ਨੂੰ ਹੋਣ ਲੱਗਿਆ ਏ ਕਿ ਨਹੀਂ ਪਤਾ, ਸਭ ਬਦਲਿਆ ਬਦਲਿਆ ਲੱਗਦਾ ਏ ਕਿਉਂ ਨਹੀਂ ਪਤਾ। ਉੱਠਦੇ ਬਹਿੰਦੇ ਜਾਗਦੇ ਸੌਂਦੇ ਕੋਈ ਖਾਬਾਂ ਵਾਲਾ ਮਹਿਲ ਬਣਾਈ ਜਾਂਦਾ, ਕੋਈ ਵਾਰ ਵਾਰ ਅੱਖਾਂ ਕੇ ਆਈ ਜਾਂਦਾ ਏ, ਕੋਈ ਮੇਰੇ ਕੋਲੋਂ ਮੈਨੂੰ ਹੀ ਚੁਰਾਈ ਜਾਂਦਾ ਏ, ਕੋਈ ਵਾਰ ਵਾਰ ਅੱਖਾਂ ਤੇ ਆਈ ਜਾਂਦਾ ਏ। ਤੁਹਾਨੂੰ ਇੱਕੋ ਤਾਂ ਕੰਮ ਆਉਂਦਾ ਆਪਾਂ ਨੂੰ।
थोड़े दिनों तो पता नहीं मैनू की हो गया, मैनू भुख भी बहुत लगती है ते नींद भी बहुत आती है, सारा कुछ बहुत बहुत हो रहा। मैनू लगता मैनू तेरे नाल प्यार भी बहुत। करण एक मिनट, ये बहुत वड्डा फैसला है, मैनू लगता है सानू एक दूजे नू थोड़ा होर जान लेना चाहिए। मतलब ना? नहीं वो गल नहीं है, बट आई थिंक सानू एक दूजे नाल थोड़ा होर टाइम स्पेंड करना चाहिए। अच्छा इदा, ये तो बहुत छोटी डिमांड है, आप मंगे रे सचिन कर दे वाले शिफ्ट, तुसी मेरे वाल आ जाओ। हाँ टाइम स्पेंड वाले तो मैं एंड करा दूं। की हो डर के? मैं तो मजाक कर दा यार। और बट करण सीरियसली स्पीकिंग आई एम नॉट रेडी फॉर दिस। चलो प्यार ना सी दोस्ती है ही ना, वैसे डॉक्टर की दोस्ती किस्मत वाले ने मिलती है। तुसी पहला कदे दस्या नहीं तुसी डॉक्टर हो? नहीं नहीं वो तो मेरे दोस्त मैं प्यार ना डॉक्टर डॉक्टर कहते हैं। ओके सच तुसी कल घर आ रहे हो ना? क्यों? वो मेरा बर्थडे है कल, पार्टी रखी आपा। ओह ओके आई विल डेफिनेटली बी देयर। ओए डॉक्टर ओ जिन्ना मर्जी तैयार हो जावे मैनू नहीं लगता जसीरत आउंदी है। ओ हेलो वो तो मेरे बहुत देर दिहाड़े कर दिए, घरे आना ये तो मही टाल मटोल जा करी गया, मैं जो करूंगा ना पक्के बारी करूंगा। ओ तू 500 पौन तैयार रख, भरा तेरा शर्त जितया लै। आए हाए पतले लकां वाले गुलाब फिक्के बुल मिठी शराब, डॉक्टर तारीफ करनू जी नहीं करता पर बंदा कलाकार। थैंक्स कहनू जी मेरा भी नहीं करता पर कह देना थैंक्स, हुण 2 मिनट बाद कपड़े पा तित्तर हो जाए तू। चल बई। ओ हेलो तू भी? हाँ वो आ भी गई? ना ना सुने कुड़िया नहीं जल्दी नहीं आउंदियां, ये तो मैं खान पीन ऑर्डर किया था जो आया होना, जा देख की लेके आया। और चल सोना बहुत लग रहा डॉक्टर पर पक्की लिया दे चलो। सॉरी प्लीज डोंट गेट एम्बैरस्ड, एक्चुअली मैंने थोनो देख के अपने दादाजी की याद आ गई, मैं जदों भी पिंड जाती सी वो एदा दी ड्रेस च होंदे सी। मैनू पिंड दा पहरावा बहुत पसंद है, एकदम सिंपल एंड रियल, सानू अपने कल्चर नाल जुड़े रहना चाहिए था, है ना? सही गल आ, ओनी मरदी जात ओए मरेगा तू जाके कपड़े वाला आओ सिरत वेलकम। हाय सॉरी आई एम अ लिटिल अर्ली, इट्स ओके। पर तो मैनू साली ये नहीं समझ आउंदी मैं अपनी तारीफ से खुश होवांगा तेरे 500 पौना हरे दे। हैप्पी बर्थडे। ओह थैंक यू, दिस इज फॉर यू। अपन सो ओए आज फिर तेरा जन्मदिन है? ओ यार पिछले हफ्ते तेरा जन्मदिन मनाया आपा जी की? ओ रोटी कैंसिल पड़ता, ओ भरा दे जन्मदिन दा तुन के केक खांदे पी के शराब गद बन गए। ओए मैनू लगदा वी इहने सीधे तेनू बाद देदा झूठ कहया। ओ मंगिया तू तो दारू जारा पीती सी यार, उदन मेरे थोड़ा सीगा सजन दा सीगा बर्थडे। मैनू याद आ गया ठोकरिया उन्ने ने तू हाड़े कड्डे उन्ने सिर दे। हैप्पी बर्थडे। थैंक यू आज उंदा चल रहा आ जा पड़दा। ओ यार भरा दे जन्मदिन दी खुशी च एक ग्लासी ने मिठी शराब दी बंदी आ। मिठी शराब वाइन? ओ ओके फनी, एक एक ग्लासी लगना तुरदे हुन मुक्कियां मारो नहीं। खाटी जी आ। चलिए चलिए काम तो लेट आ। हाँ तू जा तू काम तो लेट आ। चलिए आप दोहे काम तो लेट आ। ओ हाँ हाँ आप हाँ, काम तो लेट हो गए हाँ, चल हाँ। ओके भाई ओके सत श्री अकाल ओके सीरत ओके जी बाय ओके चंगा वीर। हाँ थोनू बाबा थैंक यू।
वैसे तुसी अपने बर्थडे ते होर किसे नु नहीं इनवाइट कीता? नहीं बुलाया सी पर कोई आया नहीं, इतने टाइम नहीं होंदा किसे कोले, हुण फ्रेंड्स देख लो ए भी बिजी ने। ए ता गल सच्ची है, लंदन च टाइम ता किसे कोल भी नहीं। एक गल दसां सीरत, अगर तुसी ना आउंदे ना ता मेरा हमेशा की तरह बर्थडे कल्ले सेलिब्रेट करना सीगा। मैं लाइफ च बहुत कल्ला, मैं भी चाहना कोई मेरा अपना होवे जिहदे नाल गल कर सका, जिहदे नाल रह सका। बट थोड़े फ्रेंड्स? फ्रेंड्स अपनी लाइफ च बिजी ने, अपने कामकार, अपनियां गर्लफ्रेंड्स, मैं थोड़ा कल्ला। थैंक यू। की हो गया, क्यों की देख रहे हो? ओ, मैं देखता सी के वो चले जान, फिर अपा ऊपर चल दे। What do you mean? देख सीरत, तू मेनू लाइक कर दिया, मैं भी तेनू लाइक कर दा, हुण तू घरे भी आ गई, सो इट्स ऑब्वियस। करण तुसी नशे चो, आई शुड लीव। मेरा हाथ छोड़। Come on, सीरत। करण मेरा हाथ छोड़। सीरत सीरत रुक। करण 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 प्लीज मेनु छोड़ दे। Come on, सीरत। करण करण उम्मीद नहीं सी। डॉक्टर तेन कुड़ी का धक्का नहीं करना चाहिए, तेन बहुत तकलीफ है, तेरी सगी लग जाओ। जड़ी गल गलत गलत कर भी सच में समझा ला, सही गलत इतनी करूंगा। सही किया फिर सीरत ने जो किया तेरे नाल। साला मेरे घरे रहना, मेरा ही खाना, मेरी बेइज्जती करता, जा समा के दिखाया तो। करने सवेरे गल करदे यार, जेड़ी गल होगी हुणे होगी। करने सवेरे गल खाना, जेड़ी गल होगी हुणे होऊ, जद हो जा तो। मंगा किते नहीं जाऊगा, इत्थे ही रहूगा। मेरा घर मैं रेंट दना, इत्थे मेरी मर्जी चलूगी, जे तेनू ज्यादा तकलीफ ना तू दिखा जा नाल दे। करनवीर मैं कहां दिखा जा, इतने मेरी मर्जी जी लुक जहां तकलीफ ना
तू तो हाय लड़ दे, मैं क्या तो हूँ? मैनू कहती जे अज तो बाद मेरा राह रोकया ना तो मेरे तो बुरा कोई भी नहीं नाल फिर आप भी कहता कालिए डेने जे अज तेरी शक्ल है ना तेरे तो बुरा कोई हो गया मैं दसदा मेरी सुनो मिठू पहली बार इंग्लैंड आया डबल डेकर बस चढ़ गया सफर करने लिए थले देखो रश ही रश उपर चढ़िया फटाफट छाल मार के थले कहते थर्डी हो भैन बाकी कहते होया की कहते साले उत्तर ड्राइवर ही है नहीं तेरा सेंस ऑफ ह्यूमर इतना वीक तो नहीं जड़ा इन दी गल्लां ते हसी जाना गुड वन शट अप डेविड गल की होई है कुछ नहीं वीरे एक पल विच करता बेगाना सादा कच वांगू मेरे कजन दे घर दा एड्रेस आ ते ए चाबी आ ओ 10 दिन लई इंडिया गए ने तुसी रह सकदे ओथे ओके मजा ही कुछ हो रहा है हाँ यार केड़े शहर गई शहर नहीं पिंड गई सी वडाला ग्रंथिया मैंडी मेरा दिल भी करता पंजाब जानू मैं ता कह रही हूँ तू एक पंजाबी मुंडे नू फड़ ले और तुहानू तुहाडे दिमाग दोनों नू कमा देंदा है इक कितने मंगे वाली मैंडी तन्नू अच्छा तेनू पता उसे की हुई है मंगे किताब वाली दुकान तो यही है मैं एक बार फोन करके देखता फिर ना बेवकूफ बना गया होते माफ कर दे मेरे तो गलती हो गई तुसी भी फैमिली नजारी हवा छक गई यार एक तो बता जट होवे तो दो चार पैक लगे हो तो कुड़ी तो थप्पड़ पै जावे यार गुस्सा तो आंदा ही है ना तेनू लग जाना सी पता जे मूहरों जट नू गुस्सा आ जांदा यार जट कर लैंदा गुस्सा तू को कीता मैं अपनी गल करदा बामण कौणा इत्थे गई मंडी इसे दुकान च इत्थे निकलोगी एक गल याद रखी डॉक्टर जे इस बार झूठ होया ना तो एक दूजे के मुँह मत्थे लगनों भी जावांगे यार मैं पिछले 3 घंटे तो मगर मर घूम रहा किदे करके सिर्फ थोड़े करके नहीं यकीन फिर रहन दिंदे आ मैं चलदा
ਡਾਕਟਰ ਖੜ ਜਾ ਯਾਰ, ਪੂਰਾ ਇੱਕ ਸਾਲ ਹੋ ਗਿਆ ਮੈਨੂੰ ਇਸ ਘੜੀ ਨੂੰ ਉਡੀਕ ਦਿਆ ਯਾਰ, ਮੈਨੂੰ ਬਹੁਤ ਡਰ ਲੱਗਣ ਡਿਆ। ਅੱਜ ਮੈਨੂੰ ਯਾਰਾਂ ਦੀ ਬਹੁਤ ਲੋੜ ਹੈ ਯਾਰ। ਮੈਂਡੀ ਨੇ ਕੁਛ ਨਹੀਂ ਲੁਕਾਇਆ ਜੀ, ਇਹ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੀ ਹੈ, ਪਰ ਮੈਨੂੰ ਇਹ ਵੀ ਪਤਾ ਕਿ ਇਹ ਤੁਹਾਡੇ ਪੁੱਛੇ ਬਿਨਾਂ ਕਿਤੇ ਪੈਰ ਵੀ ਨਹੀਂ ਪੁੱਟੇਗੀ। ਮੈਂਡੀ, ਤੂੰ ਇਸ ਮੁੰਡੇ ਨੂੰ ਪਸੰਦ ਕਰਦੀ ਹੈ? ਤੁਸੀਂ ਕੀ ਗੱਲਾਂ ਕਰਦੇ ਹੋ, ਮੈਂ ਪੂਰੀ ਇਨਕੁਆਇਰੀ ਕਰਾਈ ਹੈ। ਕੱਚਾ ਜਿਹਾ ਘਰ ਹੈ, 2-3 ਕਿੱਲੇ ਜ਼ਮੀਨ, ਇਹ ਸਾਡੀ ਮੈਂਡੀ ਨੂੰ ਖੁਸ਼ ਨਹੀਂ ਰੱਖ ਸਕਦਾ। ਮੈਂਡੀ ਤੇ ਬੱਚੀ ਹੈ, ਉਹਨੂੰ ਆਪਣੇ ਭਲੇ ਬੁਰੇ ਦੀ ਕੋਈ ਸਮਝ ਨਹੀਂ, ਤੁਹਾਨੂੰ ਇਹਦੀ ਹੈਸੀਅਤ ਨਹੀਂ ਦਿੱਤੀ। ਰਸ਼ਪਾਲ, ਮੈਨੂੰ ਸਭ ਕੁਝ ਦਿਸਦਾ ਹੈ। ਮੈਂਡੀ, ਮੈਂ ਪੁੱਤ ਤੇ ਤੋਂ ਆਖਰੀ ਵਾਰ ਪੁੱਛਦਾ, ਤੂੰ ਕੁਝ ਕਹਿਣਾ ਚਾਹੁੰਦੀ ਹੈ? ਮੈਂਡੀ, ਮੈਨੂੰ ਮਾਣ ਹੈ ਤੇਰੇ ਤੇ, ਮੈਂ ਉਸ ਕੁੜੀ ਨੂੰ ਪਿਆਰ ਕੀਤਾ ਜਿਹੜੀ ਆਪਣੇ ਮਾਂ ਬਾਪ ਦੀ ਬਹੁਤ ਇੱਜ਼ਤ ਕਰਦੀ ਆ। ਮੈਂ ਆਪਣਾ ਸਾਰਾ ਕੁਝ ਗਵਾ ਕੇ ਤੇਰੇ ਪਿੱਛੇ ਇੰਗਲੈਂਡ ਆਇਆ, ਮੇਰੇ ਕੋਲ ਹੁਣ ਤੇਰੇ ਬਿਨਾਂ ਗਵਾਉਣ ਲਈ ਕੁਛ ਵੀ ਨਹੀਂ ਹੈਗਾ। ਜੇ ਤੂੰ ਅੱਜ ਵੀ ਨਾ ਬੋਲੀ ਨਾ, ਤਾਂ ਫਿਰ ਸ਼ਾਇਦ ਸਾਰੀ ਜ਼ਿੰਦਗੀ ਆਪਣੇ ਦੋਨਾਂ ਕੋਲ ਬੋਲਣ ਲਈ ਕੁਛ ਵੀ ਨਹੀਂ ਹੋਣਾ। ਮੈਂਡੀ, ਤੇਰੇ ਦਿਲ 'ਚ ਜੋ ਵੀ ਆ ਨਾ ਮੇਰੇ ਬਾਰੇ, ਤੂੰ ਖੁੱਲ੍ਹ ਕੇ ਬੋਲ ਦੇ। ਮੈਨੂੰ ਲੱਗਦਾ ਜੀ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਦਿਲ ਦੁਖਾਇਆ, ਮੈਨੂੰ ਮਾਫ ਕਰ ਦਿਓ, ਮੈਂ ਚੱਲਦਾ। ਮੰਗੇ, ਲੱਗਦਾ ਗੱਲ ਮੁੱਕਦੀ ਹੈ। ਮੈਂਡੀ, ਤੇਰਾ ਵਿਆਹ ਇਸੇ ਮੁੰਡੇ ਨਾਲ ਹੋਏਗਾ। ਅੰਗਰੇਜ਼ੀ ਚ ਦੱਸ ਜਦੋਂ ਚਮਾਸੇ ਚ ਲੱਗਣੇ ਬੰਦ ਹੋ ਜਾਂਦੇ ਆ, ਉਹ ਯਾਰ ਚਾਦਰਾਂ ਜਿਹੀਆਂ ਛੱਡ ਕੇ ਪਤਲੇ ਪਤਲੇ ਖੇਸ ਵੀ ਉੱਤੇ ਲੈਂਦੇ, ਉਹ ਜੀਵ ਜੰਤੂ ਜੇ ਯਾਰ। ਭਰਾ ਤੂੰ ਰਹਿਣ ਦੇ ਯਾਰ, ਪਿੰਡ ਜਾ ਕੇ ਨਾ ਕਿਸੇ ਪੜ੍ਹੇ ਲਿਖੇ ਬੰਦੇ ਨਾਲ ਗੱਲ ਕਰਾਦੀ ਸੀ, ਆਪੇ ਪੁੱਛ ਲਾਂ ਕਿਹੜੀ ਤਰੀਕ ਹੈ। ਜੱਟ ਤਾਂ ਤੇਰੇ ਵਿਆਹ ਤੇ 15 ਦਿਨ ਦੇਖੀ ਪਹਿਲਾਂ ਹੀ ਪਹੁੰਚੂ। ਅੱਛਾ, ਫਿਰ ਤੂੰ ਨੀ ਆਉਂਦਾ, ਜੱਟ ਹੀ ਆਊ।
ਉਹ ਪਣਤਾ ਸਾਲਿਆ ਹਿੰਮਤ ਮਾਰ ਲਾ ਥੋੜੀ ਜੀ, ਸਲੀਨਾ ਭਾਬੀ ਨੂੰ ਮਨਾ ਲਾ, ਉਹ ਯਾਰ ਇੱਕੋ ਜਗ੍ਹਾ ਫੇਰੇ ਲਾਂਗੇ, ਨਾਲੇ ਅੱਧਾ ਅੱਧਾ ਖਰਚਾ ਬਾਜੂ। ਹੋਰ ਕੋਈ ਹੁਕਮ ਸਰ? ਆ ਹੁੰਦੀ ਆ ਯਾਰੀ, ਉਹ ਬੰਦਾ ਆਪਣਾ ਹਲਵਾਈ ਵੀ ਆ, ਨਾਲੇ ਸਾਲੇ ਮੀਟ ਜਲੇਬੀਆਂ ਸਬਜ਼ੀ ਗਾਜਰਾਂ ਗੁਜਰਾਂ ਸਾਰਾ ਕੁਝ ਬਣਾ ਲੈਣਾ ਵਾ। ਉਹ ਡਾਕਟਰਾ, ਉਹ ਸੀਰਤ ਭਾਬੀ ਨੂੰ ਮਨਾ ਲਾ ਯਾਰ, ਭਰਾ ਦੇ ਵਿਆਹ ਤੇ ਕੋਈ ਵਲੈਤੀ ਜੋੜਾ ਵੀ ਹੋਣਾ ਚਾਹੀਦਾ ਕਿ ਨਹੀਂ? ਮਾਫ ਕਰ ਦੇ ਯਾਰ, ਮੈਂ ਤਾਂ ਐਵੇਂ ਗੱਲ ਜੀ ਕਰਦੀ, ਪਰ ਤੈਨੂੰ ਸੀਰਤ ਦੀ ਕਦੇ ਯਾਦ ਨਹੀਂ ਆਈ? ਚੱਲ ਸਾਡੇ ਨਾਲ ਝੂਠ ਬੋਲ, ਆਪਣੇ ਆਪ ਨਾਲ ਕਦੇ ਝੂਠ ਨਾ ਬੋਲੀ, ਦੁਨੀਆ ਕੋਲ ਆ ਡਾਕਟਰਾ, ਜਿੱਥੇ ਭੱਜੇਗਾ ਉੱਥੇ ਆ ਕੇ ਖਲੋਏਗਾ। ਇੰਨੀ ਲੰਬੀ ਜ਼ਿੰਦਗੀ ਯਾਰ, ਪਿਆਰ ਤੋਂ ਬਿਨਾਂ ਨਹੀਂ ਲੰਘਣੀ। ਡਾਕਟਰਾ, ਉਨਾਲਾ ਸੀਰੀਅਸ ਮੋਏ ਛੇ ਮੰਨ ਦੀ ਪੱਕੀ ਗੱਲ? ਪੱਕੀ ਗੱਲ ਥੋੜਾ ਜੋ ਬਹੁਤ ਥੋੜੇ ਨੇ ਜਿਹੜੇ ਮੇਰੇ ਦਿਲ ਦੇ ਕਰੀਬ ਨੇ, ਮੈਂ ਨੀ ਚਾਹੁੰਦਾ ਮੇਰੇ ਤੋਂ ਦੂਰ ਹੋਣ। ਮੈਂ ਤੈਨੂੰ ਉਸ ਦਿਨ ਹਰਟ ਕੀਤਾ, ਤੈਨੂੰ ਰਵਾਇਆ, ਉਹਦੇ ਲਈ ਆਮ ਸੋਰੀ। ਕਰਨ, ਤੇਰੀ ਲਾਈਫ 'ਚ ਬਹੁਤ ਸਾਰੀ ਗਰਲਫ੍ਰੈਂਡਸ ਰਹੀ ਹੋਣਗੀਆਂ, ਬਟ ਮੇਰੀ ਲਾਈਫ 'ਚ ਇੱਕ ਤੂੰ ਹੀ ਸੀ। ਐਂਡ ਇੱਕ ਵਾਰੀ ਮੈਨੂੰ ਸੱਚੀ ਲੱਗਿਆ ਦੈਟ ਯੂ ਆਰ ਦ ਵਨ, ਪਰ ਤੂੰ ਸਿਰਫ ਤੂੰ ਮੈਨੂੰ ਇੱਕ ਮੌਕਾ ਤਾਂ ਦੇ ਯਾਰ, ਮੈਂ ਬਦਲ ਗਿਆ ਹੁਣ। ਪਿਆਰ ਦਾ ਧਾਗਾ ਇੱਕ ਵਾਰੀ ਟੁੱਟ ਜਾਏ ਫਿਰ ਗੱਠ ਪਏ ਬਗੈਰ ਨਹੀਂ ਜੁੜਦਾ, ਤੇ ਸਾਡੇ ਦੋਨਾਂ ਵਿੱਚ ਉਹ ਗੱਠ ਪੈ ਚੁੱਕੀ ਆ। ਤੂੰ ਮੇਰੇ ਤੇ ਇੱਕ ਵਾਰ ਟਰਸਟ ਕਰਕੇ ਦੇਖ ਯਾਰ, ਪਲੀਜ਼। ਤੂੰ ਬਹੁਤ ਲੇਟ ਹੋ ਗਿਆ ਹੈ ਕਰਨ, ਅਗਲੇ ਹਫ਼ਤੇ ਮੇਰਾ ਵਿਆਹ ਹੈ। ਕਰ ਦਿੰਦਾ ਜ਼ਿੰਦਗੀ ਸਿੱਧੀ ਕਰ ਦਿੰਦਾ, ਸਭ ਕੁਝ ਪੁੱਠਾ ਹੀ ਰਹਿ ਗਿਆ। ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ, ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ ਨਾ ਦਿੱਤਾ ਸਕੂਨ, ਸਾਡੀਆਂ ਜਗ੍ਹਾ ਚ ਕਾਲਾ ਖੂਨ, ਸੁੱਤਾ ਹੀ ਰਹਿ ਗਿਆ। ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ। ਖਾਲੀ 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 ਪੰਨਿਆਂ ਵਰਗੀ ਜ਼ਿੰਦਗੀ, ਅੱਖਾਂ ਸਾਡੇ ਕੋਲ ਨੇ ਪਰ ਅੰਨਿਆਂ ਵਰਗੀ ਜ਼ਿੰਦਗੀ। ਖਾਲੀ ਖਾਲੀ ਖਾਲੀ
ਜਾਨੀ ਜੁੱਤਾ ਹੀ ਰਹਿ ਗਿਆ ਮੇਰੀ ਵਾਰੀ ਤੇ ਲੱਗਦਾ ਤੂੰ ਡੱਬਾ ਸੁੱਤਾ ਹੀ ਰਹਿ ਗਿਆ ਮੇਰੀ ਵਾਰੀ ਤੇ ਲੱਗਦਾ ਤੂੰ ਡੱਬਾ ਸੁੱਤਾ ਹੀ ਰਹਿ ਗਿਆ ਜਿਹਨੂੰ ਮੈਂ ਚਾਹਿਆ ਮੈਂ ਉਹੀ ਗਵਾਇਆ ਮੈਨੂੰ ਇੱਥੇ ਕੋਈ ਸਮਝ ਨਾ ਪਾਇਆ ਉਹ ਗੱਲ ਸਮਾਂ ਕੁੱਟਿਆ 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 ਕੁੱਟਾ ਹੀ ਰਹਿ ਗਿਆ ਡਾਕਟਰ ਮੈਂ ਯਾਰ ਤੇਰੀ ਡਾਕਟਰੀ ਨੂੰ ਤੁਹਾਨੂੰ ਮਨੋ ਤੁਹਾਨੂੰ ਮੰਨਦਾ ਪਰ ਤੈਨੂੰ ਸੌਣ ਲੱਗੇ ਯਾਰ ਹੁਣ ਅੱਜ ਇੱਥੇ ਨਾ ਕੋਈ ਸੱਪ ਕੱਢ ਦੀ ਉਹ ਕਰਨਵੀਰ ਦੱਸਦਾ ਸੀ ਯਾਰ ਇੱਥੇ ਕਰਨ ਕੀ ਆਏ ਆਪਾਂ ਇਹ ਆਫਿਸ ਯਾਦ ਬਾਜਵੇ ਦਾ ਮੈਂ ਉਹਦੇ ਨਾਲ ਗੱਲ ਕਰਨਾ ਹੈ ਉਹ ਯਾਦ ਬਾਜਵਾ ਜਿਹਦੇ ਨਾਲ ਸੀਰਤ ਦਾ ਵਿਆਹ ਹੋਣਾ ਹਾਂ ਓਏ ਪਰ ਤਾਂ ਫੋਨ ਕੱਢ ਜਾਂਦੀ ਵਾਰੀ ਘਰੇ ਫਤਿਹ ਬੁਲਾ ਦਈਏ ਯਾਰ ਬੰਦਾ ਬਹੁਤ ਖਤਰਨਾਕ ਆ ਚੱਲ ਮੁੜ ਚੱਲੀਏ ਬਹੁਤ ਡਰ ਲੱਗਦਾ ਪਿਆ ਮੈਨੂੰ ਤਾਂ ਯਾਰ ਸਚਿਨ ਤੂੰ ਕੀ ਗੱਲਾਂ ਕਰੀਆਂ ਨਾ ਯਾਰ ਮੈਂ ਬੜੀ ਮੁਸ਼ਕਿਲ ਨਾਲ ਪੁਰਾਣਾ ਕਰਨਵੀਰ ਮਾਰ ਕੇ ਇਹ ਰਸਤੇ ਤੇ ਆ ਮੈਂ ਆਪਣਾ ਪਿਆਰ ਮਰਦਾ ਨਹੀਂ ਦੇਖ ਸਕਦਾ ਹੁਣ ਬਸ ਠੀਕ ਆ ਤੂੰ ਆਪਣਾ ਪਿਆਰ ਨਾ ਮਰਵਾਈ ਯਾਰ ਭਾਵੇਂ ਮਰ ਜਾਣ ਯਾਰ ਕੀ ਗੱਲਾਂ ਕਰੀਏ ਨੇ ਤੁਸੀਂ ਮੈਂ ਤੁਹਾਡੇ ਲਈ ਕਦ ਨਹੀਂ ਖੜਿਆ ਤੂੰ ਸਚਿਨ ਤੇਰੇ ਲਈ ਮੈਂ ਜੇਲ੍ਹ ਰਹਿ ਗਿਆ ਸਾਰੀ ਰਾਤ ਤੂੰ ਮੰਗਿਆ ਤੇਰੀ ਮੈਂਡੀ ਮੈਂ ਲੱਭੀ ਆ ਉਹਦਾ ਐਡਰੈਸ ਮੈਂ ਦੱਸਿਆ ਤੈਨੂੰ ਉਹ ਡਾਕਟਰ ਤੂੰ ਯਾਰ ਚੰਗੇ ਭਲੇ ਸਕੂਲਾਂ ਕਾਲਜਾਂ 'ਚ ਪੜਿਆ ਉਹ ਭਰਾਵਾ ਕੁੜੀ ਦੇ ਪਿਓ ਤੋਂ ਕੁੜੀ ਦਾ ਹੱਥ ਮੰਗਣਾ ਤੇ ਕੁੜੀ ਦੇ ਘਰ ਵਾਲੇ ਤੋਂ ਕੁੜੀ ਦਾ ਹੱਥ ਮੰਗਣਾ ਦੋ ਅਲੱਗ ਅਲੱਗ ਚੀਜ਼ਾਂ ਉਹ ਤੂੰ ਯਾਰ ਜੁੱਤੀਆਂ ਪਵਾਏਗਾ ਮੈਨੂੰ ਲੱਗਦਾ ਚੱਲ ਠੀਕ ਆ ਜੇ ਤਾਂ ਯਾਰੀ ਨਿਭਾਉਣੀ ਆ ਨਾ ਤਾਂ ਬਹਿ ਜਾਓ ਜੇ ਨਹੀਂ ਨਿਭਾਉਣੀ ਤਾਂ ਬਾਹਰ ਚਲੇ ਜਾਓ ਕਮ ਸੇ ਕਮ ਤਮਾਸ਼ਾ ਤਾਂ ਦੇਖ ਲਉਂਗੇ ਬਹਿ ਜਾ ਮੰਗੇ ਬਹਿ ਜਾ ਠੀਕ ਆ ਭਰਾ ਮੈਂ ਕਿਹੜਾ ਕੁੱਟ ਪਹਿਲੀ ਵਾਰੀ ਖਾਣੀ ਆ ਹਾਂਜੀ ਕਿੱਦਾਂ ਚੱਲਦੀਆਂ ਵਿਆਹ ਦੀਆਂ ਤਿਆਰੀਆਂ ਸਭ ਠੀਕ ਜੇ ਕੋਈ ਲੋੜ ਹੋਈ ਤਾਂ ਮੇਰੇ ਮੈਨੇਜਰ ਨੂੰ ਕਾਲ ਕਰ ਲਿਓ ਓਕੇ ਓ ਮੈਂ ਸੀਰਤ ਨੂੰ ਪਿਆਰ ਕਰਦਾ ਕੀ ਨਾਮ ਹੈ ਤੇਰਾ ਮੈਂ ਕਰਨਵੀਰ ਮੈਂ ਸੀਰਤ ਨੂੰ ਬਹੁਤ ਪਿਆਰ ਕਰਦਾ ਮੈਂ ਵਿਆਹ ਕਰਾਉਣਾ ਉਹਦੇ ਨਾਲ ਅਤੇ ਹਾਂ ਸੀਰਤ ਵੀ ਮੈਨੂੰ ਪਿਆਰ ਕਰਦੀ ਪਾਣੀ ਪੀਓ ਤੁਸੀਂ ਚੱਕਲੇਟ ਬੰਦਾ ਤਾਂ ਨਰਮ ਹੀ ਲੱਗਦਾ ਯਾਰ ਮੈਨੂੰ ਤਾਂ ਭਾਜੀ ਫਿਰ ਚਾਹ ਵੀ ਮੰਗਾ ਹੀ ਲਓ ਮਿੱਠਾ ਮੁੱਠਾ ਪਾ ਕੇ ਜੀ ਮੰਗੇ ਕਮਿਨ
क्यों निकलिया आशकी दा भूत के नहीं अजे जे थके ना होर बुला ला मैं सीरत नूं बहुत प्यार करदा व्याह तां मैं उहदे नाल ही कराऊंगा सुण ओए अज छड रहे हां जे अज तों बाद इत्थे नेड़े तेड़े भी दस्या ना गोली मार दूं चला जाए तो मैनू पता अगर तू चाहे तू मैं जानों भी मार सकना तू किवें करना तेरी मर्जी पर मैं अपने दिल की गल कह के जानी है सीरत मैं अपनी हुण तक की लाइफ सारी होस्टलों से कड़ी है जब तक किसी ने दोस्ती होने लगती है उस रूममेट चेंज हो जाता सी ना मैनू कदे किसी के आने की खुशी हुई ना किसी के जाने का दुख पर तेरे जाने तो बाद पता लग गया कि जाने वाले की घाट की होंगी है सीरत मैनू कदे किसी ने सिखाया ही नहीं कि चीजा प्यार ना किवें मिलदियां ने इस करके मैं चीजा चिथनिया ते खूनिया सीख लिया बस इस करके समझ नहीं सकिया कि जिहड़ी चीज प्यार ना मिल सकती है उहनूं जित्तण दी की लोड़ है एड्डी भी कोई गल नहीं कि जे तू मेरी जिंदगी च चली गई मैं मर जूंगा पर सच इह आ तेरे बिना जीना बहुत औखा तैनूं अपने झूठे प्यार च फसाउणा तां बहुत सौखा सी पर हुण सच्चे प्यार चों निकलना बहुत औखा तेरा तो करण वर्गे सौ लभ जाने पर करण नूं तेरे वर्गी दोबारा जम के भी नहीं मिलनी सीरत सच्चा प्यार करदा मैं तेनूं व्याह कराएंगी मेरे नाल हो गया तेरा हुण तैनूं इहदा जवाब मैं एक सैकेंड च दिंदा चलिए हुण दूर जाके खड़ा हो जाके अपनी हारां दी देख ਰੱਬਾ ਸੁੱਤਾ ਹੀ ਰਹਿ ਗਿਆ ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ
ਪਿਆਰ ਦੇ ਪੈਰਾਂ ਦਾ ਬਣ ਕੇ ਯਾਰ ਦੇ ਪੈਰਾਂ ਦਾ ਬਣ ਕੇ ਜਾਨੀ ਜੁੱਤਾ ਹੀ ਰਹਿ ਗਿਆ ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ ਮੇਰੀ ਵਾਰੀ ਤੇ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ ਉੱਥੇ ਕੌਣ ਉਹ ਮੇਰੀ ਸਿਸਟਰ ਆ ਕੀਰਤ ਬੜੀ ਬੁਰੀ ਕੀਤੀ ਹੈ ਤੂੰ ਮੇਰੇ ਨਾਲ ਤੂੰ ਮੇਰੇ ਨਾਲ ਬਹੁਤ ਚੰਗੀ ਕੀਤੀ ਪਰ ਮੈਂ ਸੌਰੀ ਤਾਂ ਫੀਲ ਕਰ ਲਈ ਸੀ ਸੌਰੀ ਮੰਗਣ ਨਾਲ ਟੁੱਟੇ ਦਿਲ ਨਹੀਂ ਜੁੜਦੇ ਮੈਂ ਤੇ ਜੀਜੂ ਨੇ ਵਿਆਹ ਦਾ ਡਰਾਮਾ ਕੀਤਾ ਸੀ ਮੈਨੂੰ ਹੋਪ ਸੀ ਕਿ ਤੂੰ ਮੇਰੇ ਵਿਆਹ ਦੀ ਗੱਲ ਸੁਣ ਕੇ ਮੂਵ ਔਨ ਹੋ ਜਾਏਗਾ ਤੇ ਮੈਨੂੰ ਕਦੇ ਵੀ ਫੋਲੋ ਨਹੀਂ ਕਰੇਗਾ ਤੂੰ ਫੋਲੋ ਦੀ ਗੱਲ ਕਰਦੀ ਆ ਸੀਰਤ ਅਗਰ ਆ ਮੇਰੇ ਯਾਰਾਂ ਨੇ ਸਾਥ ਦਿੱਤਾ ਹੁੰਦਾ ਨਾ ਮੈਂ ਤਾਂ ਤੇਰੀ ਭੈਣ ਨੂੰ ਭਜਾ ਕੇ ਲੈ ਜਾਂਦਾ ਕਰਨਵੀਰ ਕੁੜੀਆਂ ਭਜਾ ਕੇ ਨਹੀਂ ਮਨਾ ਕੇ ਲੈ ਕੇ ਜਾਈਦੀਆਂ ਉਹ ਬਾਜਵਾ ਸਾਹਿਬ ਸਾਡੇ ਨੀਲ ਪਿਆਦਾ ਦਾ ਕੋਈ ਫਾਇਦਾ ਨਹੀਂ ਹੋਇਆ ਉਹ ਸੱਚੇ ਇਸ਼ਕ ਚ ਇੰਨਾ ਸੇਕ ਤਾਂ ਲੱਗਦਾ ਹੀ ਹੁੰਦਾ ਉਹ ਸੇਕ ਉਹ ਮੈਨੂੰ ਲੱਗਦਾ ਤੁਸੀਂ ਲੂ ਕੇ ਰੱਖ ਦੇਣਾ ਸੀ ਸੀਰਤ ਇਹ ਮੁੰਡਾ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਇੰਨੀ ਕੁੱਟ ਕੱਟ ਖਾ ਕੇ ਅੱਜ ਫੇਰ ਇੱਥੇ ਖੜਾ ਪਾਪਾ ਆਈ ਥਿੰਕ ਹੀ ਇਜ਼ ਦ ਰਾਈਟ ਵਨ ਫੋਰ ਸੀਰਤ ਆਈ ਅਗਰੀ ਵਿਦ ਮਾਈ ਸਨ ਉਹ ਭਰਜਾਈ ਕਰਦੇ ਹਾਂ ਛੇਤੀ ਬਰਾਤੀਆਂ ਨੇ ਰੋਟੀ ਵੀ ਖਾਣੀ ਆ ਪੜਤਾ ਭਰਾ ਤੋਂ ਯਾਰ ਤੇਰੀ ਤਰਸਯੋਗ ਹਾਲਤ ਵੇਖੀ ਨਹੀਂ ਜਾਂਦੀ ਚੱਲ ਕੋਈ ਨਹੀਂ ਤੈਨੂੰ ਵੀ ਦੂਜੇ ਪਿਆਰ ਦੀ ਲੋੜ ਛੇਤੀ ਪਊਗੀ ਨਾਲੇ ਤੈਨੂੰ ਸੱਚੀ ਗੱਲ ਦੱਸਾਂ ਅੱਜ ਤਾਂ ਜੂਸ ਵੀ ਵਾਈਨ ਵਰਗਾ ਸਵਾਦ ਦੇ ਰਿਹਾ ਚੰਮਾ ਆ ਵੇਖ ਆ ਵੇਖ ਆ ਮੈਨੂੰ ਨਹੀਂ ਲੋੜ ਕਿਸੇ ਦਾ ਜੂਠਾ ਮਿੱਠਾ ਪੀਣ ਦੀ ਨਾਲੇ ਉਹ ਕਿਰਲੀ ਮੈਨੂੰ ਬਾਲੀ ਸੋਹਣੀ ਵੀ ਨਹੀਂ ਲੱਗਦੀ 24 ਘੰਟੇ ਧੌਣ 'ਚ ਸਰੀਆ ਫਸਿਆ ਰਹਿੰਦਾ ਐਂ ਫਿਰਦੀ ਰਹਿੰਦੀ ਆ ਚੌਵੀ ਘੰਟੇ ਕੀ ਸੱਚ ਚੌਵੀ ਘੰਟੇ ਮਤਲਬ ਤੇਰੇ ਧੌਣ 'ਚ ਸਰੀਆ ਅੜਿਆ ਰਹਿੰਦਾ ਐਂ ਕਰਕੇ ਫਿਰਦੀ ਰਹਿੰਦੀ ਆ ਬਹੁਤੀ ਬਕਵਾਸ ਨਾ ਕਰਿਆ ਕਰ ਮੇਰੇ ਨਾਲ ਤੇਰੀ ਸੀਨੀਅਰ ਆ ਮੈਂ ਤੇ ਮੇਰੀ ਇੱਕ ਗੱਲ ਸੁਣ ਲੈ ਜੇ ਤੂੰ ਮੇਰੇ ਨਾਲ ਲੜਨਾ ਹੁੰਦਾ ਨਾ ਤੇ ਇੰਗਲਿਸ਼ ਗੱਲ ਕਰਿਆ ਕਰ ਅੰਗਰੇਜ਼ੀ ਕੰਪਲਸਰੀ ਨਾ ਕਰਾ ਲੈ ਡੀ ਆਈ ਆ ਜਿਹੜੇ ਸਰ ਨਾਲ ਲੜ ਰਿਹਾ ਨਾ ਮੈਨੂੰ ਲੱਗਦਾ ਮੈਂ ਛੜੇ ਹੀ ਰਹਿਣਾ ਚਾਹੀਦਾ ਡਾਕਟਰ ਤੂੰ ਮਾਨ ਨਾ ਮਾਨ ਯਾਰ ਇਹਨਾਂ ਨੂੰ ਮੈਂ ਪਿਆਰ ਤੋਂ ਹੈ ਸਹੀ ਹੈ